स्वागत है। मैं हाँ सिमरनजीत सिंह। अकाली दल दे विच बागी सुरां तेज हुईयां सी ते अज एक प्रेस कॉन्फ्रेंस की गई है विरसा सिंह वलटोआ होरां दे वल्लों। विरसा सिंह वलटोआ ने कहा सी कि दिल्ली जाके बैठे ने, दिल्ली दे विच कई लीडर मुलाकातां कर रहे हैं। सो उस तो बाद मनप्रीत सिंह याली होरां ने चैलेंज किया विरसा वलटोआ नूं, विरसा सिंह वलटोआ नूं सीधा चैलेंज किया कि जेकर मैं किसी बीजेपी के लीडर नाल मिलिया होवां, किसी बीजेपी के लीडर नाल मुलाकात की होवे तां मैं सियासत छड्ड देवांगा, मैं राजनीति छड्ड देवांगा जेकर ये इल्जाम सही ने, बेबुनियाद इल्जाम जिहड़े लाए जा रहे ने विरसा सिंह वलटोआ होरां दे वल्लों। अजिहा आख्या मनप्रीत सिंह याली होरां ने, मनप्रीत सिंह याली आख रहे हैं कि बेबुनियाद इल्जाम जिहड़े है वो लाए जा रहे हैं विरसा सिंह वलटोआ होरां दे वल्लों। जेकर ये दोष सिद्ध होंदे आ तां मैं पार्टी छड्ड देवांगा, मैं अपने निजी कमां कारण दिल्ली गया सी, मैं अपने परिवारक मैंबर अपने पत्नी नूं दिल्लीओं लैण गया सी एयरपोर्ट दे उत्ते। सो उन्होंने टिकट भी दिखाई है लाइव लाइव होकर एक वीडियो जारी किया उन्होंने एक बार फिर तो, उन्होंने कहा कि मैं सियासत छड्ड देवांगा जेकर इल्जाम जिहड़े लाए जा रहे हैं ये बिल्कुल ठीक होए। सब तो पहला वीडियो सुनाउने आ तुहानूं मनप्रीत सिंह याली होरां दा पूरे मामले नूं लैके आखिर की कहना। दिल्ली दे विच बीजेपी के आगू मनजिंदर सिंह सिरसा के नाल कोई मीटिंग कर गया हो, बड़ा दुख हों जो यह गल सुनते हैं जो कोई घटिया राजनीति होंगी आ। सो एक तो मैं दस दिया कि मैं दिल्ली तो अजे हुणी आया वा, तो मैं अपनी वाइफ न कनेडा तो लैन गया सी, आ टिकट आ डेल्टा एयरलाइन की, रात तकरीबन 2:05 से दिल्ली उतरे ने, तो हमें लैके मैं हमने पहुंचा तो रस्ते दे विच मैं सुनिया कल इतों गए हाँ वो घर का फर्नीचर से उत्थे मीटिंगा हुई। जे कोई यह गल साबित कर दे एक आ सोशल मीडिया से आ मेरी फोटो मनजिंदर सिंह सिरसे ना चला रहे हैं, मेरा ख्याल जी 3-4 साल पुरानी होगी क्योंकि मनजिंदर सिंह सिरसा की दाढ़ी काली सी, हूँ तो शायद चिट्टी हो चुकी है। ये किसी रैली की फोटो शायद छपार कॉन्फ्रेंस की होगी, इन चला रहे हैं। देखो जो आई टी सैल अकाली दल का अज जे असं लंबे समय तो तन मन धनना पार्टी की मजबूती लिए काम करते हैं 23 साल तो अज सू बदनाम करते लग्या हो। देखो जे बीजेपी ने मीटिंगा ही करनिया सीगिया फिर वोट ही पा दे उन्होंने। देखो ये गल्लां जिहड़ियां चंगी नहीं लगदियां, साडा एजेंडा देखो वोट तुसी पाउंदे हो बीजेपी नूं, फिर तुसी दोष लाउंदे बीजेपी पार्टी नूं साडी नूं तोड़ रही आ, फिर क्यों वोट पाउंदे उस बीजेपी नूं। सो लेकिन ये गल्लां जिहड़ियां मैं बड़ा स्पष्ट हैगा हर गल दे विच, अंदरों ते बाहरों एक आ, साडा क्लीयर एजेंडा हैगा पार्टी नूं मजबूत करना, कोई निजी कोई लालच नहीं, कोई लोभ नहीं, कोई डर नहीं, क्यों असी साडा तां कोशिश आ भी लोगों के विच साडी की इमेज होवे, लोगों के विच सत्कार होवे, जो सब साडे तो लोग आस करदे आ असी उस मुद्दियां ते कम करिए, पंजाब के मसले ने जिहड़े उन्हां लई लड़ाई लड़ीए असी, ते इह गल्लां कितें पॉसीबल हो सकदियां नहीं, सोचा जा सकदा। सो मेरा ख्याल पिछले जो साल दो साल साल दे विच भी जदों दे मनजिंदर सिंह सिरसा अकाली दल छड के गए ने, मेरा ख्याल कदे सानू कदे वैसे किसी प्रोग्राम दे नहीं मिले हैगे, मैनू जे गल साबित कर देण तां मैं राजनीति छड्ड दूंगा। सो देखो किसानां दा मुद्दा आया, यह 27 जुलाई की स्टेटमेंट आ भी भाजपा वालों किसान विरोधी फैसले लैके बीबी बादल नूं मंत्री दा तो छड्ड देना चाहिए, तो अलायंस तोड़ देना चाहिए। यह जदों ऑर्डीनेंस आए ने इस तो 4 महीने बाद पार्टी अलायंस तोड़ती है, तो हरसिमरत कौर जी जिहड़े अपना अस्तीफा देंदे आ क्योंकि मैं किसानी नाल जुड़िया होया। हर मुद्दे ते असीं ठीक आ, राजनीति दे विच कई तरह के एजेंडे होंदे आ लोकां दे, लेकिन साडा एजेंडा है असीं जिहड़े लोक जिहड़े साडे नाल जुड़े होए ने उन्हां नाल। दिल्ली दे विच बीजेपी दे आगू मनजिंदर सिंह सिरसा दे नाल कोई मीटिंगा करन गया होया, बड़ा दुख हुंदा जदों इहो जिहियां गल्लां सुणदे आ जदों कोई घटिया राजनीति हुंदी आ। सो इक तां मैं दस दिया कि मैं दिल्ली तो अजे हुणी आया वा, तो मैं अपनी वाइफ नूं कनेडा तो लैण गया सी, आ टिकट आ डेल्टा एयरलाइन की, रात तकरीबन 2:05 से दिल्ली उतरे ने, तो हुणे लैके मैं हुणे पहुंचा तो रस्ते दे विच मैं सुनिया कल इतों गए हाँ वो घर का फर्नीचर से उत्थे मीटिंगा हुई। जे कोई यह गल साबित कर दे एक आ सोशल मीडिया से आ मेरी फोटो मनजिंदर सिंह सिरसे ना चला रहे हैं, मेरा ख्याल जी 3-4 साल पुरानी होगी क्योंकि उदो मनजिंदर सिंह सिरसा की दाढ़ी काली सी, हूँ तो शायद चिट्टी हो चुकी है। एक किसी रैली की फोटो शायद छपार कॉन्फ्रेंस की होगी, इन चला रहे। देखो जो आई टी सैल अकाली दल का अज जे असी लंबे समय तो तन मन धनना पार्टी की मजबूती लिए काम करते हैं 23 साल तो अज सू बदनाम करते लग्या होया। देखो जे बीजेपी ने मीटिंगा ही करनिया सीगिया फिर वोट ही पा दे उन्होंने। देखो
ਇਹ ਗੱਲਾਂ ਜਿਹੜੀਆਂ ਇਹ ਇਹ ਚੰਗੀਆਂ ਨਹੀਂ ਲੱਗਦੀਆਂ। ਸਾਡਾ ਏਜੰਡਾ ਦੇਖੋ, ਵੋਟ ਤੁਸੀਂ ਪਾਉਂਦੇ ਹੋ ਬੀਜੇਪੀ ਨੂੰ, ਫਿਰ ਤੁਸੀਂ ਦੋਸ਼ ਲਾਉਂਦੇ ਬੀਜੇਪੀ ਪਾਰਟੀ ਨੂੰ ਸਾਡੀ ਨੂੰ ਤੋੜ ਰਹੀ ਆ, ਫਿਰ ਕਿਉਂ ਵੋਟ ਪਾਉਂਦੇ ਹੋ ਉਸ ਬੀਜੇਪੀ ਨੂੰ? ਸੋ ਲੇਕਿਨ ਇਹ ਗੱਲਾਂ ਜਿਹੜੀਆਂ, ਮੈਂ ਬੜਾ ਸਪਸ਼ਟ ਹੈਗਾ ਹਰ ਗੱਲ ਦੇ ਵਿੱਚ, ਅੰਦਰੋਂ ਤੇ ਬਾਹਰੋਂ ਇੱਕ ਆ। ਸਾਡਾ ਕਲੀਅਰ ਏਜੰਡਾ ਹੈਗਾ ਪਾਰਟੀ ਨੂੰ ਮਜ਼ਬੂਤ ਕਰਨਾ। ਕੋਈ ਨਿੱਜੀ, ਕੋਈ ਲਾਲਚ ਨਹੀਂ, ਕੋਈ ਲੋਭ ਨਹੀਂ, ਕੋਈ ਡਰ ਨਹੀਂ, ਕਿਉਂ ਅਸੀਂ ਸਾਡਾ ਤਾਂ ਕੋਸ਼ਿਸ਼ ਆ ਵੀ ਲੋਕਾਂ ਦੇ ਵਿੱਚ ਸਾਡੀ ਇੱਕ ਇਮੇਜ ਹੋਵੇ, ਲੋਕਾਂ ਦੇ ਵਿੱਚ ਸਤਿਕਾਰ ਹੋਵੇ, ਜੋ ਸਾਡੇ ਤੋਂ ਲੋਕ ਆਸ ਕਰਦੇ ਆ ਅਸੀਂ ਉਸ ਮੁੱਦਿਆਂ 'ਤੇ ਕੰਮ ਕਰੀਏ। ਪੰਜਾਬ ਦੇ ਮਸਲੇ ਨੇ ਜਿਹੜੇ, ਉਹਨਾਂ ਲਈ ਲੜਾਈ ਲੜੀਏ ਅਸੀਂ, ਅਤੇ ਇਹ ਗੱਲਾਂ ਕਿਤੇ ਪੋਸੀਬਲ ਹੋ ਸਕਦੀਆਂ ਨੇ, ਸੋਚਿਆ ਜਾ ਸਕਦਾ? ਸੋ ਮੇਰਾ ਖਿਆਲ ਪਿਛਲੇ ਜੇ ਸਾਲ ਦੋ ਸਾਲ ਸਾਲ ਦੇ ਵਿੱਚ ਵੀ ਜਦੋਂ ਦੇ ਮਨਜਿੰਦਰ ਸਿੰਘ ਸਿਰਸਾ ਅਕਾਲੀ ਦਲ ਨੂੰ ਛੱਡ ਕੇ ਗਏ ਨੇ, ਮੇਰਾ ਖਿਆਲ ਕਦੇ ਸਾਨੂੰ ਕਿਤੇ ਵੈਸੇ ਵੀ ਕਿਸੇ ਪ੍ਰੋਗਰਾਮ 'ਤੇ ਨਹੀਂ ਮਿਲੇ ਹੈਗੇ ਮੈਨੂੰ। ਜੇ ਗੱਲ ਸਾਬਤ ਕਰ ਦੇਣ ਤਾਂ ਮੈਂ ਰਾਜਨੀਤੀ ਛੱਡ ਦੂੰਗਾ। ਸੋ ਦੇਖੋ, ਕਿਸਾਨਾਂ ਦਾ ਮੁੱਦਾ ਆਇਆ, ਇਹ 27 ਜੁਲਾਈ ਦੀ ਸਟੇਟਮੈਂਟ ਆ ਵੀ ਭਾਜਪਾ ਵੱਲੋਂ ਕਿਸਾਨ ਵਿਰੋਧੀ ਫੈਸਲੇ ਨੂੰ ਲੈ ਕੇ ਬੀਬੀ ਬਾਦਲ ਨੂੰ ਮੰਤਰੀ ਦਾ ਉਹ ਤਾਂ ਛੱਡ ਦੇਣਾ ਚਾਹੀਦਾ ਅਤੇ ਅਲਾਇੰਸ ਤੋੜ ਦੇਣਾ ਚਾਹੀਦਾ। ਇਹ ਜਦੋਂ ਆਰਡੀਨੈਂਸ ਆਏ ਨੇ, ਇਸ ਤੋਂ ਤਾਂ ਮਨਪ੍ਰੀਤ ਸਿੰਘ ਆਲੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਆਲੀ ਸਾਹਿਬ, ਸਵਾਗਤ ਹੈ ਪ੍ਰੋ ਪੰਜਾਬ ਟੀਵੀ ਤੇ। ਹਾਂਜੀ ਹਾਂਜੀ, ਧੰਨਵਾਦ ਜੀ। ਆਲੀ ਸਾਹਿਬ, ਤੁਸੀਂ ਦੋਸ਼ ਜਿਹੜੇ ਨਕਾਰ ਰਹੇ ਹੋ, ਪਰ ਵਿਰਸਾ ਸਿੰਘ ਬਲਟੋਆ ਤਾਂ ਕਹਿ ਰਹੇ ਆ ਸਾਡੇ ਇੱਕ ਇੰਟਰਵਿਊ ਦੇ ਵਿੱਚ ਕਿ ਮਟਰ ਪਨੀਰ ਵੀ ਖਵਾਇਆ ਗਿਆ ਇੱਕ ਲੀਡਰ ਨੂੰ। ਉਹ ਤਾਂ ਮੁੱਕਰ ਹੀ ਗਏ, ਉਹ ਤਾਂ ਕਿਸੇ ਹੋਰ ਦੀ, ਕਹਿੰਦੇ ਹੋਰ ਦੀ ਕਿਸੇ ਗੱਲ ਕਰ ਰਿਹਾ ਸੀ। ਜੀ ਦੀ ਕਰ ਰਹੇ ਉਹਦੇ ਬਾਰੇ ਪੁੱਛ ਲਓ ਕਿਹਨੂੰ ਕਹਿੰਦੇ। ਪਰ ਤੁਸੀਂ ਜੀ, ਪਰ ਤੁਸੀਂ ਇੱਕਦਮ ਰਿਐਕਟ ਕੀਤਾ ਜਿਸ ਤਰੀਕੇ ਦੇ ਨਾਲ। ਨਹੀਂ ਨਹੀਂ, ਮਤਲਬ ਅਸੀਂ ਕਿਉਂ ਕਰਾਂਗੇ, ਅਸੀਂ ਕੀ ਲੈਣਾ ਇਹਨਾਂ ਗੱਲਾਂ ਤੋਂ, ਸਾਡਾ ਕੀ ਲਿੰਕ ਨਾਲ, ਸਾਡਾ ਕੋਈ ਸੰਬੰਧ ਹੀ ਨਹੀਂ ਇਹਨਾਂ ਗੱਲਾਂ ਨਾਲ। ਸਾਡੇ ਮੁੰਦੇ ਤਾਂ ਪਾਰਟੀ ਨੂੰ ਸਟਰੋਂਗ ਕਰਨੇ, ਹੋਰ ਹੀ ਪਾਸੇ ਲਈ ਜਾਂਦੇ ਇਹਨਾਂ ਗੱਲਾਂ। ਪਰ ਉਹ ਕਹਿੰਦੇ ਅਸੀਂ ਵੀ ਸਟਰੋਂਗ ਕਰ ਰਹੇ ਹਾਂ, ਪਰ ਜਿਹੜੇ ਗੱਲ ਰੱਖ ਰਹੇ ਆ ਪਾਰਟੀ ਦੇ ਵਿੱਚ, ਗੱਲ ਰੱਖ ਸਕਦੇ ਸੀ, ਮੀਡੀਆ 'ਚ ਕਿਉਂ ਗੱਲਾਂ ਰੱਖ ਰਹੇ ਨੇ? ਹਾਂਜੀ, ਨਹੀਂ ਨਹੀਂ ਦੇਖੋ, ਪਹਿਲਾਂ ਪਰਸਨਲੀ ਗੱਲਾਂ ਸਾਰੀਆਂ ਕੀਤੀਆਂ ਹੀ ਨੇ। ਚਲੋ ਜਦੋਂ ਨਹੀਂ ਹੁੰਦਾ ਕਿਤੇ ਬੰਦਾ, ਹੁਣ ਰਾਸ਼ਟਰਪਤੀ ਵੋਟ ਨੂੰ ਲੈ ਕੇ ਪ੍ਰੋਬਲਮ ਆਈ ਆ, ਬਸ ਮੈਨੂੰ ਪੁੱਛਿਆ ਗਿਆ, ਉਦੋਂ ਅਸੀਂ ਆਪਣਾ ਸਟੈਂਡ ਲੈ ਲਿਆ ਜੀ, ਤਾਂ ਉਹਦੇ ਕਰਕੇ ਫਿਰ ਗੱਲ ਗਾਂ ਖੁੱਲ ਜਾਂਦੀ ਹੈ। ਗੱਲ ਠੰਡੀ ਪਊਗੀ ਹੁਣ, ਕੀ ਲੱਗਦਾ ਤੁਹਾਨੂੰ? ਨਹੀਂ ਦੇਖਦੇ ਆ ਜੀ, ਚਲੋ ਦਿਨ ਪਾਰਟੀ ਦਾ ਮਸਲਾ ਬਹਿ ਕੇ ਹੱਲ ਕਰਨੇ ਚਾਹੀਦੇ ਸਾਰੇ। ਤੁਸੀਂ ਤਿਆਰ ਹੋ ਬੈਠਣ ਲਈ? ਮੈਂ ਤਾਂ ਬੈਠਣ, ਜਿੱਥੇ ਵੀ ਗੱਲ ਹੈਗਾ ਤਿਆਰ ਹੀ ਆ ਅਸੀਂ ਤਾਂ। ਪਰ ਮਲੂਕਾ ਸਾਹਿਬ ਹੋਰਾਂ ਦੇ ਨਾਲ ਅਸੀਂ ਗੱਲ ਕੀਤੀ ਸੀ, ਅਨੁਸ਼ਾਸਨੀ ਕਮੇਟੀ ਬਣਾਈ ਗਈ ਹੈ, ਕਹਿ ਰਹੇ ਨੇ ਕਿ ਸੁਖਬੀਰ ਬਾਦਲ ਤਾਂ ਘਰ ਜਾਣ ਨੂੰ ਵੀ ਤਿਆਰ ਨੇ ਸਭ ਦੇ, ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ, ਤੁਹਾਨੂੰ ਫੋਨ ਆਇਆ? ਮੈਨੂੰ ਇਹ ਤਾਂ ਕੋਈ ਫੋਨ ਨਹੀਂ, ਮੈਂ ਤਾਂ ਮੀਟਿੰਗ ਦਾ ਫੋਨ ਨਹੀਂ ਆਇਆ ਗੱਲ ਵਾਲੀ ਦਾ। ਮਜੀਠੀਆ ਨੂੰ ਮਿਲੇ ਹੋ ਹੁਣ ਤੱਕ? ਬਾਹਰ ਆਏ ਨਹੀਂ? ਨਹੀਂ ਹਜੇ ਕੋਈ। ਕਦੋਂ ਜਾ ਰਹੇ ਹੋ ਜੇ ਮੈਂ ਪੁੱਛਾਂ? ਚਲੋ ਕੋਈ ਮੈਸੇਜ ਆਊਗਾ ਫਿਰ ਦੇਖਦੇ ਹਾਂ ਜੀ। ਸ਼ੁਕਰੀਆ ਜੀ, ਧੰਨਵਾਦ। ਤਾਂ ਮਨਪ੍ਰੀਤ ਸਿੰਘ ਆਲੀ ਸਾਡੇ ਨਾਲ ਜੁੜੇ ਸੀ, ਕਹਿ ਰਹੇ ਨੇ ਕਿ ਜਦੋਂ ਮੈਸੇਜ ਆਊਗਾ ਉਦੋਂ ਮੁਲਾਕਾਤ ਕਰਨ ਜਾਵਾਂਗਾ। ਬੇਸ਼ੱਕ ਬਾਕੀ ਅਕਾਲੀ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਮਿਲਣ ਗਏ ਨੇ, ਬਾਕੀ ਅਕਾਲੀ ਆਗੂ, ਪਰ ਮਨਪ੍ਰੀਤ ਸਿੰਘ ਆਲੀ ਕਹਿ ਰਿਹਾ ਕਿ ਜਦੋਂ ਮੈਸੇਜ ਆਊਗਾ ਉਦੋਂ ਮਿਲਣ ਜਾਵਾਂਗੇ, ਮੈਂ ਹਲੇ ਕੋਈ ਵਿਚਾਰ ਨਹੀਂ ਬਣਾਇਆ ਗਾ। ਪਰ ਨਾਲ ਹੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਬੈਠਣ ਨੂੰ ਤਿਆਰ ਹਾਂ, ਪਾਰਟੀ ਨੂੰ ਮਜ਼ਬੂਤ ਕਰਨ ਦੀਆਂ ਗੱਲਾਂ ਅਸੀਂ ਕਰ ਰਹੇ ਹਾਂ, ਇਹ ਪਾਰਟੀ ਨੂੰ ਤੋੜਨ ਦੀਆਂ ਗੱਲਾਂ ਕਰ ਰਹੇ ਆ। ਕਹਿ ਰਹੇ ਨੇ ਕਿ ਵਿਰਸਾ ਸਿੰਘ ਬਲਟੋਆ ਨੇ ਕਿਹਾ, ਮੈਂ ਤਾਂ ਕਿਸੇ ਹੋਰ ਲੀਡਰ ਦੀ ਗੱਲ ਕਰ ਰਿਹਾ ਸੀ, ਵਿਰਸਾ ਸਿੰਘ ਬਲਟੋਆ ਹੁਣ ਤਾਂ ਕਹਿੰਦੇ ਸਾਫ਼ ਮੁੱਕਰਦੇ ਨਜ਼ਰ ਆ ਰਹੇ ਆ। ਹਾਲਾਂਕਿ ਵਿਰਸਾ ਸਿੰਘ ਬਲਟੋਆ ਨੇ ਕਿਹਾ ਸੀ ਕਿ ਕਿਸੇ ਅਕਾਲੀ ਲੀਡਰ ਦੀ ਗੱਲ ਉਹਨਾਂ ਨੇ ਕੀਤੀ ਸੀ ਕਿ ਦਿੱਲੀ ਬੈਠੇ ਨੇ, ਇੱਕ ਦਿੱਲੀ ਬੈਠੇ ਨੇ ਲੀਡਰ, ਹਾਲਾਂਕਿ ਉਹਨਾਂ ਨੇ ਨਾਂ ਨਹੀਂ ਸੀ ਲਿਆ। ਪਰ ਨਾਲ ਦੀ ਨਾਲ ਰਿਐਕਟ ਕੀਤਾ ਮਨਪ੍ਰੀਤ ਸਿੰਘ ਆਲੀ ਹੋਰਾਂ ਨੇ, ਦਾਖਾ ਤੋਂ ਵਿਧਾਇਕ ਨੇ ਮਨਪ੍ਰੀਤ ਸਿੰਘ ਆਲੀ, ਅਤੇ ਲਗਾਤਾਰ ਸੁਰਖੀਆਂ ਦੇ ਵਿੱਚ ਨੇ ਰਾਸ਼ਟਰਪਤੀ ਚੋਣ ਤੋਂ ਬਾਅਦ। ਕਹਿ ਰਹੇ ਨੇ ਕਿ ਗੱਲ ਵੱਧਦੀ ਵੱਧਦੀ ਵੱਧ ਰਹੀ ਹੈ, ਅਤੇ ਕਹਿੰਦੇ ਅਸੀਂ ਚਾਹੁੰਦੇ ਹਾਂ ਪਾਰਟੀ ਸਟਰੋਂਗ ਹੋਵੇ, ਪਰ ਅਸੀਂ ਤਾਂ ਪਾਰਟੀ ਨੂੰ ਸਟਰੋਂਗ ਕਰਨ ਦੀਆਂ ਗੱਲਾਂ ਕਰ ਰਹੇ ਹਾਂ, ਅਤੇ ਕਿਸ ਤਰੀਕੇ ਦੇ ਨਾਲ ਹੁਣ ਸਾਡੇ ਖਿਲਾਫ਼ ਜਿਸ ਤਰੀਕੇ ਦੇ ਨਾਲ ਪ੍ਰਚਾਰ ਕੀਤਾ ਜਾ ਰਿਹਾ। ਸੋ ਦੂਜੇ ਪਾਸੇ ਮਨਪ੍ਰੀਤ ਸਿੰਘ ਆਲੀ ਨੇ ਕਿਹਾ ਕਿ ਅਸੀਂ ਪਾਰਟੀ ਨੂੰ ਸਟਰੋਂਗ ਕਰਨਾ, ਅਤੇ ਮੈਂ ਬੈਠਣ ਦੇ ਲਈ ਤਿਆਰ ਹਾਂ, ਗੱਲਬਾਤ ਕਰਨ ਦੇ ਲਈ ਤਿਆਰ ਹਾਂ। ਅਤੇ ਜਿਹੜੀ ਅਨੁਸ਼ਾਸਨੀ ਕਮੇਟੀ ਬਣਾਈ ਗਈ ਹੈ ਸਿਕੰਦਰ ਸਿੰਘ ਮਲੂਕਾ ਹੋਰਾਂ ਨੇ ਵੀ ਕਿਹਾ ਕਿ ਅਸੀਂ ਰੁੱਸਿਆਂ ਨੂੰ ਮਨਾਉਣ ਦੇ ਯਤਨ ਕਰ ਰਹੇ ਹਾਂ, ਕਾਲਸ ਕੀਤੀਆਂ ਜਾ ਰਹੀਆਂ ਨੇ, ਪਰ ਮਨਪ੍ਰੀਤ ਸਿੰਘ ਆਲੀ ਕਹਿੰਦੇ ਨੇ ਕਿ ਮੈਨੂੰ ਹਾਲੇ ਤੱਕ ਕੋਈ ਵੀ ਕਾਲ ਜਿਹੜੀ ਆ ਉਹ ਨਹੀਂ ਆਏਗੀ, ਜਦੋਂ ਕਾਲ ਆਊਗੀ ਦੇਖਾਂਗੇ, ਬੈਠਣ ਨੂੰ ਮੈਂ ਤਿਆਰ ਹਾਂ, ਗੱਲਬਾਤ ਕਰਨ ਦੇ ਲਈ ਅਸੀਂ ਤਿਆਰ ਹਾਂ, ਪਾਰਟੀ ਦੇ ਅੰਦਰ ਬੈਠ ਕੇ ਮਸਲੇ ਹੱਲ ਕਰਨ ਦੇ ਲਈ ਤਿਆਰ ਹਾਂ। ਪਰ ਉਹਨਾਂ ਨੇ ਚੈਲੰਜ ਕੀਤਾ ਵਿਰਸਾ ਸਿੰਘ ਬਲਟੋਆ ਨੂੰ ਕਿ ਜੇ ਮੈਂ ਕਿਸੇ ਬੀਜੇਪੀ ਲੀਡਰ ਦੇ ਘਰ ਬੈਠ ਕੇ ਗੱਲਬਾਤ ਕੀਤੀ ਹੋਵੇ ਉਹਨਾਂ ਦੇ ਨਾਲ, ਜਾਂ ਬੀਜੇਪੀ ਲੀਡਰ ਨੂੰ ਮਿਲਿਆ ਹੋਵਾਂ, ਤਾਂ ਮੈਂ ਸਿਆਸਤ ਛੱਡ ਦੇਵਾਂਗਾ ਜੇ ਵਿਰਸਾ ਸਿੰਘ ਬਲਟੋਆ ਦੀ ਗੱਲ ਸਹੀ ਹੁੰਦੀ ਹੈ। ਤਾਂ ਮਨਪ੍ਰੀਤ ਸਿੰਘ ਆਲੀ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਸੀ ਕਿ ਮੈਂ ਦਿੱਲੀ ਗਿਆ, ਦਿੱਲੀ ਮੈਂ ਆਪਣੀ ਵਾਈਫ ਨੂੰ ਲੈਣ ਦੇ ਲਈ ਗਿਆ ਸੀ, ਦਿੱਲੀ ਮੈਂ ਗਿਆ ਸੀਗਾ ਆਪਣੀ ਵਾਈਫ ਨੂੰ ਲੈਣ ਦੇ ਲਈ, ਉਹਨਾਂ ਨੇ ਆਉਣਾ ਸੀ ਬਾਹਰੋਂ, ਸੋ ਉਹਨਾਂ ਨੂੰ ਲੈਣ ਦੇ ਲਈ ਮੈਂ ਦਿੱਲੀ ਗਿਆ ਸੀ, ਉਹਨਾਂ ਨੇ ਟਿਕਟ ਜਿਹੜੀ ਦਿਖਾਈ ਹੈ। ਇੱਕ ਵਾਰ ਫਿਰ ਤੋਂ ਤੁਹਾਨੂੰ ਮਨਪ੍ਰੀਤ ਸਿੰਘ ਆਲੀ ਹੋਰਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਮਨਪ੍ਰੀਤ ਸਿੰਘ ਆਲੀ ਹੋਰਾਂ ਦਾ ਕੀ ਕਹਿਣਾ ਪੂਰੇ ਮਾਮਲੇ ਨੂੰ ਲੈ ਕੇ? ਪਰ ਤੁਸੀਂ ਇੱਕਦਮ ਰਿਐਕਟ ਕੀਤਾ ਜਿਸ ਤਰੀਕੇ ਦੇ ਨਾਲ।
ਨਹੀਂ ਨਹੀਂ ਮਤਲਬ ਵੀ ਅਸੀਂ ਕਿਉਂ ਕਰਾਂਗੇ, ਅਸੀਂ ਕੀ ਲੈਣਾ ਇਹਨਾਂ ਗੱਲਾਂ ਤੋਂ, ਸਾਡਾ ਕੀ ਲਿੰਕ ਨਾਲ, ਸਾਡਾ ਕੋਈ ਸੰਬੰਧ ਹੀ ਨਹੀਂ ਇਹਨਾਂ ਗੱਲਾਂ ਨਾਲ। ਸਾਡੇ ਮੁੰਡੇ ਤਾਂ ਪਾਰਟੀ ਨੂੰ ਸਟਰੋਂਗ ਕਰਨੇ ਤਾਂ ਹੋਰੀ ਪਾਸੇ ਲਈ ਜਾਂਦੇ ਹਨ ਮਤਲਬ। ਪਰ ਉਹ ਕਹਿੰਦੇ ਅਸੀਂ ਵੀ ਸਟਰੋਂਗ ਕਰ ਰਹੇ ਹਾਂ, ਪਰ ਜਿਹੜੇ ਗੱਲ ਰੱਖ ਰਹੇ ਆ ਪਾਰਟੀ ਦੇ ਵਿੱਚ ਗੱਲ ਰੱਖ ਸਕਦੇ ਸੀ, ਮੀਡੀਆ 'ਚ ਕਿਉਂ ਗੱਲਾਂ ਰੱਖ ਰਹੇ ਨੇ? ਹਾਂਜੀ ਨਹੀਂ ਨਹੀਂ ਦੇਖੋ ਪਹਿਲਾਂ ਪਰਸਨਲੀ ਗੱਲਾਂ ਸਾਰੀਆਂ ਕੀਤੀਆਂ ਹੀ ਨੇ, ਚਲੋ ਜਦੋਂ ਨਹੀਂ ਹੁੰਦਾ ਕਦੇ ਬੰਦਾ ਹੁਣ ਰਾਸ਼ਟਰਪਤੀ ਵੋਟ ਨੂੰ ਲੈ ਕੇ ਪ੍ਰੋਬਲਮ ਆਈ ਆ, ਬਸ ਮੈਨੂੰ ਪੁੱਛਿਆ ਗਿਆ ਉਦੋਂ ਅਸੀਂ ਆਪਾਂ ਸਟੈਂਡ ਲੈ ਲਿਆ, ਜਿੱਦਾਂ ਉਹਦੇ ਕਰਕੇ ਫਿਰ ਗੱਲ ਖਾਂ ਖੁੱਲੀ ਜਾਂਦੀ। ਗੱਲ ਠੰਡੀ ਪਊਗੀ ਹੁਣ, ਕੀ ਲੱਗਦਾ ਤੁਹਾਨੂੰ? ਨਹੀਂ ਦੇਖਦੇ ਹਾਂ ਜੀ, ਚਲੋ ਦਿਨ ਪਾਰਟੀ ਦਾ ਮਸਲਾ ਬਹਿ ਕੇ ਹੱਲ ਕਰ ਲੈਣਾ ਚਾਹੀਦਾ ਸਾਰੇ। ਤੁਸੀਂ ਤਿਆਰ ਹੋ ਬੈਠਣ ਲਈ? ਮੈਂ ਤਾਂ ਬੈਠਣ ਜਿੱਥੇ ਵੀ ਗੱਲ ਹੈਗਾ ਤਿਆਰ ਹੀ ਹਾਂ ਅਸੀਂ ਤਾਂ। ਪਰ ਮਲੂਕਾ ਸਾਹਿਬ ਹੋਰਾਂ ਦੇ ਨਾਲ ਅਸੀਂ ਗੱਲ ਕੀਤੀ ਸੀ, ਅਨੁਸ਼ਾਸਨੀ ਕਮੇਟੀ ਬਣਾਈ ਗਈ ਹੈ, ਕਹਿ ਰਹੇ ਨੇ ਕਿ ਸੁਖਬੀਰ ਬਾਦਲ ਤਾਂ ਘਰ ਜਾਣ ਨੂੰ ਵੀ ਤਿਆਰ ਨੇ ਸਭ ਦੇ, ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ, ਤੁਹਾਨੂੰ ਫੋਨ ਆਇਆ? ਮੈਨੂੰ ਇਹ ਤਾਂ ਕੋਈ ਫੋਨ ਨਹੀਂ, ਮੈਂ ਤਾਂ ਮੀਟਿੰਗ ਦਾ ਫੋਨ ਨਹੀਂ ਆਇਆ ਕਰਨੀ ਦਾ। ਮਜੀਠੀਆ ਨੂੰ ਮਿਲੇ ਹੋ ਹੁਣ ਤੱਕ? ਬਾਹਰ ਆਏ ਹੋ? ਨਹੀਂ ਹਜੇ ਕੋਈ। ਕਦੋਂ ਜਾ ਰਹੇ ਹੋ ਜੇ ਮੈਂ ਪੁੱਛਾਂ? ਜੋ ਕੋ ਮੈਸੇਜ ਆਊਗਾ ਫਿਰ ਦੇਖਦੇ ਹਾਂ ਜੀ। ਜੀ ਸ਼ੁਕਰੀਆ ਜੀ, ਧੰਨਵਾਦ। ਤਾਂ ਮਨਪ੍ਰੀਤ ਸਿੰਘ ਆਲੀ ਸਾਡੇ ਨਾਲ ਜੁੜੇ ਸੀ, ਕਹਿ ਰਹੇ ਨੇ ਕਿ ਜਦੋਂ ਮੈਸੇਜ ਆਊਗਾ ਉਦੋਂ ਮੁਲਾਕਾਤ ਕਰਨ ਜਾਵਾਂਗਾ। ਬੇਸ਼ੱਕ ਬਾਕੀ ਅਕਾਲੀ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਮਿਲਣ ਗਏ ਨੇ, ਬਾਕੀ ਅਕਾਲੀ ਆਗੂ, ਪਰ ਮਨਪ੍ਰੀਤ ਸਿੰਘ ਆਲੀ ਕਹਿ ਰਿਹਾ ਕਿ ਜਦੋਂ ਮੈਸੇਜ ਆਊਗਾ ਉਦੋਂ ਮਿਲਣ ਜਾਵਾਂਗੇ, ਮੈਂ ਹਲੇ ਕੋਈ ਵਿਚਾਰ ਨਹੀਂ ਬਣਾਇਆ ਗਾ। ਪਰ ਨਾਲ ਹੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਬੈਠਣ ਨੂੰ ਤਿਆਰ ਹਾਂ, ਪਾਰਟੀ ਨੂੰ ਮਜ਼ਬੂਤ ਕਰਨ ਦੀਆਂ ਗੱਲਾਂ ਅਸੀਂ ਕਰ ਰਹੇ ਹਾਂ, ਇਹ ਪਾਰਟੀ ਨੂੰ ਤੋੜਨ ਦੀਆਂ ਗੱਲਾਂ ਕਰ ਰਹੇ ਆ। ਕਹਿ ਰਹੇ ਨੇ ਕਿ ਵਿਰਸਾ ਸਿੰਘ ਵਲਟੋਆ ਨੇ ਕਿਹਾ, ਮੈਂ ਤਾਂ ਕਿਸੇ ਹੋਰ ਲੀਡਰ ਦੀ ਗੱਲ ਕਰ ਰਿਹਾ ਸੀ, ਵਿਰਸਾ ਸਿੰਘ ਵਲਟੋਆ ਹੁਣ ਤਾਂ ਕਹਿੰਦੇ ਸਾਫ਼ ਮੁੱਕਰਦੇ ਨਜ਼ਰ ਆ ਰਹੇ ਆ। ਹਾਲਾਂਕਿ ਵਿਰਸਾ ਸਿੰਘ ਵਲਟੋਆ ਨੇ ਕਿਹਾ ਸੀ ਕਿ ਕਿਸੇ ਅਕਾਲੀ ਲੀਡਰ ਦੀ ਗੱਲ ਉਹਨਾਂ ਨੇ ਕੀਤੀ ਸੀ ਕਿ ਦਿੱਲੀ ਬੈਠੇ ਨੇ, ਇੱਕ ਦਿੱਲੀ ਬੈਠੇ ਨੇ ਲੀਡਰ, ਹਾਲਾਂਕਿ ਉਹਨਾਂ ਨੇ ਨਾਂ ਨਹੀਂ ਸੀ ਲਿਆ, ਪਰ ਨਾਲ ਦੀ ਨਾਲ ਰਿਐਕਟ ਕੀਤਾ ਮਨਪ੍ਰੀਤ ਸਿੰਘ ਆਲੀ ਹੋਰਾਂ ਨੇ। ਦਾਖਾ ਤੋਂ ਵਿਧਾਇਕ ਨੇ ਮਨਪ੍ਰੀਤ ਸਿੰਘ ਆਲੀ ਤੇ ਲਗਾਤਾਰ ਸੁਰਖੀਆਂ ਦੇ ਵਿੱਚ ਨੇ ਰਾਸ਼ਟਰਪਤੀ ਚੋਣ ਤੋਂ ਬਾਅਦ, ਕਹਿ ਰਹੇ ਨੇ ਕਿ ਗੱਲ ਵੱਧਦੀ ਵੱਧ ਰਹੀ ਹੈ ਤੇ ਕਹਿੰਦੇ ਅਸੀਂ ਚਾਹੁੰਦੇ ਹਾਂ ਪਾਰਟੀ ਸਟਰੋਂਗ ਹੋਵੇ, ਪਰ ਅਸੀਂ ਤਾਂ ਪਾਰਟੀ ਨੂੰ ਸਟਰੋਂਗ ਕਰਨ ਦੀਆਂ ਗੱਲਾਂ ਕਰ ਰਹੇ ਹਾਂ ਤੇ ਕਿਸ ਤਰੀਕੇ ਦੇ ਨਾਲ ਹੁਣ ਸਾਡੇ ਖਿਲਾਫ਼ ਜਿਸ ਤਰੀਕੇ ਦੇ ਨਾਲ ਪ੍ਰਚਾਰ ਕੀਤਾ ਜਾ ਰਿਹਾ। ਸੋ ਦੂਜੇ ਪਾਸੇ ਮਨਪ੍ਰੀਤ ਸਿੰਘ ਆਲੀ ਨੇ ਕਿਹਾ ਕਿ ਅਸੀਂ ਪਾਰਟੀ ਨੂੰ ਸਟਰੋਂਗ ਕਰਨਾ ਤੇ ਮੈਂ ਬੈਠਣ ਦੇ ਲਈ ਤਿਆਰ ਹਾਂ, ਗੱਲਬਾਤ ਕਰਨ ਦੇ ਲਈ ਤਿਆਰ ਹਾਂ। ਤੇ ਜਿਹੜੀ ਅਨੁਸ਼ਾਸਨੀ ਕਮੇਟੀ ਬਣਾਈ ਗਈ ਹੈ, ਸਿਕੰਦਰ ਸਿੰਘ ਮਲੂਕਾ ਹੋਰਾਂ ਨੇ ਵੀ ਕਿਹਾ ਕਿ ਅਸੀਂ ਰੁੱਸਿਆਂ ਨੂੰ ਮਨਾਉਣ ਦੇ ਯਤਨ ਕਰ ਰਹੇ ਹਾਂ, ਕਾਲਜ ਕੀਤੀਆਂ ਜਾ ਰਹੀਆਂ ਨੇ, ਪਰ ਮਨਪ੍ਰੀਤ ਸਿੰਘ ਆਲੀ ਕਹਿੰਦੇ ਨੇ ਕਿ ਮੈਨੂੰ ਹਾਲੇ ਤੱਕ ਕੋਈ ਵੀ ਕਾਲ ਜਿਹੜੀ ਆ ਉਹ ਨਹੀਂ ਆਈਗੀ, ਜਦੋਂ ਕਾਲ ਆਊਗੀ ਦੇਖਾਂਗੇ, ਬੈਠਣ ਨੂੰ ਮੈਂ ਤਿਆਰ ਹਾਂ, ਗੱਲਬਾਤ ਕਰਨ ਦੇ ਲਈ ਅਸੀਂ ਤਿਆਰ ਹਾਂ, ਪਾਰਟੀ ਦੇ ਅੰਦਰ ਬੈਠ ਕੇ ਮਸਲੇ ਹੱਲ ਕਰਨ ਦੇ ਲਈ ਤਿਆਰ ਹਾਂ। ਪਰ ਉਹਨਾਂ ਨੇ ਚੈਲੰਜ ਕੀਤਾ ਵਿਰਸਾ ਸਿੰਘ ਵਲਟੋਆ ਨੂੰ ਕਿ ਜੇ ਮੈਂ ਕਿਸੇ ਬੀਜੇਪੀ ਲੀਡਰ ਦੇ ਘਰ ਬੈਠ ਕੇ ਗੱਲਬਾਤ ਕੀਤੀ ਹੋਵੇ ਉਹਨਾਂ ਦੇ ਨਾਲ ਜਾਂ ਬੀਜੇਪੀ ਲੀਡਰ ਨੂੰ ਮਿਲਿਆ ਹੋਵਾਂ ਤਾਂ ਮੈਂ ਸਿਆਸਤ ਛੱਡ ਦੇਵਾਂਗਾ ਜੇ ਵਿਰਸਾ ਸਿੰਘ ਵਲਟੋਆ ਦੀ ਗੱਲ। ਮਨਪ੍ਰੀਤ ਸਿੰਘ ਆਲੀ ਹੋਰਾਂ ਨੂੰ ਸੁਣ ਰਹੀ ਸੀ ਤੁਸੀਂ, ਮਨਪ੍ਰੀਤ ਸਿੰਘ ਆਲੀ ਕਹਿ ਰਹੇ ਆ ਕਿ ਮੈਂ ਬੈਠਣ ਦੇ ਲਈ ਤਿਆਰ ਹਾਂ, ਮੈਂ ਵਿਦਨ ਪਾਰਟੀ ਗੱਲਬਾਤ ਕਰਨ ਦੇ ਲਈ ਤਿਆਰ ਹਾਂ, ਪਰ ਹਾਲੇ ਤੱਕ ਤਾਂ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਕੋਈ ਕਾਲ ਨਹੀਂ ਆਈ ਆ। ਜਦੋਂ ਮੈਂ ਪੁੱਛਿਆ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਕੋਈ ਕਾਲ ਆਈ ਹੈ, ਕਿਉਂਕਿ ਸਿਕੰਦਰ ਸਿੰਘ ਮਲੂਕਾ ਕਹਿ ਰਹੇ ਸੀ ਅਨੁਸ਼ਾਸਨੀ ਕਮੇਟੀ ਬਣਾਈ ਗਈ ਆ, ਅਨੁਸ਼ਾਸਨ ਰੱਖਣ ਦੇ ਲਈ ਬਣਾਈ ਗਈ ਆ ਅਨੁਸ਼ਾਸਨੀ ਕਮੇਟੀ, ਤੇ ਰੁੱਸਿਆਂ ਨੂੰ ਮਨਾਉਣ ਦੇ ਯਤਨ ਕੀਤੇ ਜਾ ਰਹੇ ਆ। ਖੁਦ ਅਸੀਂ ਕਾਲਸ ਕਰ ਰਹੇ ਹਾਂ, ਸੁਖਬੀਰ ਸਿੰਘ ਬਾਦਲ ਖੁਦ ਕਾਲ ਕਰ ਰਹੇ ਆ, ਖੁਦ ਮੁਲਾਕਾਤ ਕਰਨ ਦੇ ਲਈ ਤਿਆਰ ਨੇ, ਸੁਖਬੀਰ ਸਿੰਘ ਬਾਦਲ ਘਰ ਜਾਣ ਦੇ ਲਈ ਤਿਆਰ ਨੇ ਰੁੱਸਿਆਂ ਨੂੰ ਮਨਾਉਣ ਦੇ ਲਈ। ਸੋ ਪਰ ਜੇ ਗੱਲ ਕਰ ਲਈਏ ਰਾਸ਼ਟਰਪਤੀ ਚੋਣਾਂ ਤੋਂ ਬਾਅਦ, ਕਿਤੇ ਨਾ ਕਿਤੇ ਇੱਕ ਵੱਖਰੀ ਲੀਕ ਖਿੱਚਦੀ ਹੋਈ ਧਿਰ ਨਜ਼ਰ ਆ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਜਿਸ ਤਰੀਕੇ ਦੇ ਨਾਲ ਕਾਂਗਰਸ ਦੇ ਵਿੱਚ ਇੱਕ ਲੀਕ ਖਿੱਚੀ ਗਈ ਸੀ, ਉਸੇ ਤਰੀਕੇ ਦੇ ਨਾਲ ਲੀਕ ਜਿਹੜੀ ਹੈ ਉਹ ਖਿੱਚੀ ਜਾਂਦੀ ਨਜ਼ਰ ਆ ਰਹੀ ਹੈ। ਅਤੇ ਜੇ ਗੱਲ ਕਰ ਲਈਏ ਮਨਪ੍ਰੀਤ ਸਿੰਘ ਆਲੀ, ਉਸ ਤੋਂ ਇਲਾਵਾ ਜਗਮੀਤ ਸਿੰਘ ਬਰਾੜ, ਹਾਲਾਂਕਿ ਜਗਮੀਤ ਸਿੰਘ ਬਰਾੜ ਦੇ ਉੱਤੇ ਚਰਚਾ ਚੱਲ ਰਹੀ ਸੀ, ਜਿਵੇਂ ਕੱਲ੍ਹ ਜਗਮੀਤ ਸਿੰਘ ਬਰਾੜ ਦੇ ਖਿਲਾਫ਼ ਵੀ ਕਈ ਜਿਹੜੇ ਅਕਾਲੀ ਆਗੂ ਸਾਹਮਣੇ ਆਏ ਸੀ। ਬਠਿੰਡਾ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਕਿ ਅਕਾਲੀ ਦਲ ਦੇ ਜਿਹੜੇ ਵਰਕਰ ਸੀ ਮੰਗ ਕਰ ਰਹੇ ਸੀ ਜਗਮੀਤ ਸਿੰਘ ਬਰਾੜ 'ਤੇ ਕਾਰਵਾਈ ਕਰਨੀ ਚਾਹੀਦੀ ਹੈ, ਪਰ ਅੱਜ ਇੱਕ ਵਾਰ ਵਾਰਨਿੰਗ ਦਿੱਤੀ ਗਈ ਹੈ, ਅਨੁਸ਼ਾਸਨੀ ਕਮੇਟੀ ਦੇ ਵੱਲੋਂ। ਵਿਰਸਾ ਸਿੰਘ ਵਲਟੋਆ ਬੈਠੇ ਹੋਏ ਸੀ, ਇਕਪਾਲ ਸਿੰਘ ਝੂੰਦਾ, ਮਨਤਾਰ ਸਿੰਘ ਬਰਾੜ, ਹੋਰ ਜਿਹੜੇ ਨਾਮ ਨੇ ਅਕਾਲੀ ਦਲ ਦੇ ਉਹ ਸਾਰੇ ਬੈਠੇ ਹੋਏ ਸੀ। ਪ੍ਰੈਸ ਕਾਨਫਰੰਸ ਕੀਤੀ ਗਈ ਹੈ ਅਤੇ ਵਿੱਚ ਇਹ ਗੱਲ ਆਖੀ ਗਈ ਹੈ ਬਕਾਇਦਾ ਤੌਰ 'ਤੇ ਕਿ ਇੱਕ ਵਾਰ ਵਾਰਨਿੰਗ ਦਿੱਤੀ ਜਾਂਦੀ ਹੈ ਪਰ ਅਨੁਸ਼ਾਸਨ ਜਿਹੜਾ ਭੰਗ ਨਹੀਂ ਹੋਊਗਾ, ਅਤੇ ਨਾ ਹੀ ਉਹਨਾਂ ਨੇ ਕਿਹਾ ਨਾਲ ਹੀ ਨਾਲ ਕਿ ਸੁਖਬੀਰ ਸਿੰਘ ਬਾਦਲ ਵੀ ਜਿਹੜੇ ਹੈ ਉਹ ਪ੍ਰਧਾਨ ਹੀ ਰਹਿਣਗੇ, ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਰਹਿਣਗੇ। ਵਿਰਸਾ ਸਿੰਘ ਵਲਟੋਆ ਨੇ ਇਹ ਗੱਲ ਵੀ ਆਖੀ ਹੈ ਅਤੇ ਇਲਜ਼ਾਮ ਲਾਏ ਸੀਗੇ ਕਿ ਇੱਕ ਲੀਡਰ ਦਿੱਲੀ ਬੈਠਾ, ਨਾਂ ਨਹੀਂ ਸੀ ਲਿਆ, ਉਹਨਾਂ ਨੇ ਕਿਹਾ ਸੀ ਕਿ ਇੱਕ ਲੀਡਰ ਦਿੱਲੀ ਬੈਠਾ ਅਤੇ ਮਨਜਿੰਦਰ ਸਿਰਸਾ ਨਾਲ ਮੁਲਾਕਾਤ ਹੋਈ, ਹੋਰ ਬੀਜੇਪੀ ਆਗੂਆਂ ਨਾਲ ਮੁਲਾਕਾਤ ਹੋਈ। ਸੋ ਕਿਉਂਕਿ ਪਿਛਲੇ ਦਿਨਾਂ ਤੋਂ ਜੇ ਗੱਲ ਕਰ ਲਈਏ ਮਨਪ੍ਰੀਤ ਸਿੰਘ ਆਲੀ ਦਿੱਲੀ ਸੀ, ਮਨਪ੍ਰੀਤ ਸਿੰਘ ਆਲੀ ਦਿੱਲੀ ਸੀਗੇ ਅਤੇ ਮਨਪ੍ਰੀਤ ਸਿੰਘ ਆਲੀ ਨੇ ਕਿਹਾ ਕਿ ਮੈਂ ਕਿਸੇ ਦੇ ਨਾਲ ਮੁਲਾਕਾਤ ਨਹੀਂ ਕੀਤੀ ਗਈ, ਮੈਂ ਤਾਂ ਆਪਣੀ ਵਾਈਫ ਨੂੰ ਲੈਣ ਦੇ ਲਈ ਗਿਆ ਸੀਗਾ ਏਅਰਪੋਰਟ ਦੇ ਉੱਤੇ, ਅਤੇ ਨਾਲ ਹੀ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਘਰ ਦੇ ਲਈ ਫਰਨੀਚਰ ਲੈਣਾ ਸੀ, ਇਸ ਕਰਕੇ ਮੈਨੂੰ ਦਿੱਲੀ
ਤਾਂ ਮੈਂ ਸਿਆਸਤ ਛੱਡ ਦੇਵਾਂਗਾ। ਮਨਪ੍ਰੀਤ ਸਿੰਘ ਇਆਲੀ ਨੇ ਇੱਥੋਂ ਤੱਕ ਕਿਹਾ ਕਿ ਜਿਹੜੇ ਦੋਸ਼ ਜਿਹੜੇ ਇਲਜ਼ਾਮ ਲਾਏ ਗਏ ਨੇ ਵਿਰਸਾ ਸਿੰਘ ਵਲਟੋਆ ਹੋਰਾਂ ਦੇ ਵੱਲੋਂ, ਤਾਂ ਮੈਂ ਉਹ ਇਲਜ਼ਾਮ ਜੇ ਸਿੱਧ ਹੁੰਦੇ ਨੇ, ਵਿਰਸਾ ਸਿੰਘ ਵਲਟੋਆ ਉਹ ਇਲਜ਼ਾਮ ਸਿੱਧ ਕਰਦੇ ਨੇ, ਤਾਂ ਮੈਂ ਸਿਆਸਤ ਛੱਡ ਦੇਵਾਂਗਾ। ਪਰ ਦੂਜੇ ਪਾਸੇ ਮਨਪ੍ਰੀਤ ਸਿੰਘ ਇਆਲੀ ਨੇ ਇਹ ਵੀ ਕਿਹਾ ਕਿ ਵਿਰਸਾ ਸਿੰਘ ਵਲਟੋਆ ਤਾਂ ਮੁੱਕਰਦੇ ਨਜ਼ਰ ਆ ਰਹੇ ਨੇ। ਵਿਰਸਾ ਸਿੰਘ ਵਲਟੋਆ ਤਾਂ ਹੁਣ ਕਹਿ ਰਹੇ ਕਿ ਮੈਂ ਤਾਂ ਕਿਸੇ ਹੋਰ ਲੀਡਰ ਦੀ ਗੱਲ ਕੀਤੀ ਸੀ, ਪਰ ਵਿਰਸਾ ਸਿੰਘ ਵਲਟੋਆ ਨੇ ਇਹ ਗੱਲ ਵੀ ਕਹੀ ਹੈ ਕਿ ਮੈਂ ਕਿਸੇ ਦਾ ਨਾਂ ਨਹੀਂ ਲਿਆਗਾ। ਮਨਪ੍ਰੀਤ ਸਿੰਘ ਇਆਲੀ ਨੇ ਸਪਸ਼ਟ ਜਿਹੜਾ ਮਨਪ੍ਰੀਤ ਸਿੰਘ ਇਆਲੀ ਨੇ ਜਵਾਬ ਦਿੱਤਾ ਤਾਂ, ਪਰ ਮੈਂ ਕਿਸੇ ਲੀਡਰ ਦਾ ਨਾਂ ਨਹੀਂ ਲਿਆ ਸੀ। ਪਰ ਵਿਰਸਾ ਸਿੰਘ ਵਲਟੋਆ ਜਿਸ ਤਰੀਕੇ ਦੇ ਨਾਲ ਆਖ ਰਹੇ ਨੇ ਕਿ ਜਿਹੜੇ ਦਿੱਲੀ ਬੈਠੇ ਹੋਏ ਨੇ, ਅਤੇ ਭਾਵ ਦਿੱਲੀ ਕੌਣ ਬੈਠਾ ਸੀ, ਦਿੱਲੀ ਮਨਪ੍ਰੀਤ ਸਿੰਘ ਇਆਲੀ ਬੈਠੇ ਹੋਏ ਸੀ, ਅਤੇ ਮਨਪ੍ਰੀਤ ਸਿੰਘ ਇਆਲੀ ਨੇ ਕਿਹਾ ਕਿ ਜੇਕਰ ਜਿਹੜੇ ਮੇਰੇ ਇਲਜ਼ਾਮ ਮੇਰੇ 'ਤੇ ਜਿਹੜੇ ਇਲਜ਼ਾਮ ਲੱਗੇ ਨੇ ਉਹ ਸਿੱਧ ਹੁੰਦੇ ਆ, ਤਾਂ ਮੈਂ ਸਿਆਸਤ ਛੱਡ ਦੇਵਾਂਗਾ, ਅਜਿਹਾ ਉਹਨਾਂ ਦੇ ਵੱਲੋਂ ਆਖਿਆ ਗਿਆ। ਅਤੇ ਵਿਰਸਾ ਸਿੰਘ ਵਲਟੋਆ ਨੇ ਹਾਲਾਂਕਿ ਸਾਡੇ ਇੱਕ ਇੰਟਰਵਿਊ 'ਚ ਇਹ ਵੀ ਆਖਿਆ ਕਿ ਜਿਹੜੇ ਦਿੱਲੀ ਬੈਠੇ ਹੋਏ ਨੇ ਉਹਨਾਂ ਨੂੰ ਮਨਜਿੰਦਰ ਸਿੰਘ ਸਿਰਸਾ ਨੇ ਮਟਰ ਪਨੀਰ ਨਾਲ ਸਬਜ਼ੀ ਜਿਹੜੀ ਆ ਮਟਰ ਪਨੀਰ ਦੀ ਸਬਜ਼ੀ ਵੀ ਖਵਾਈ ਹੈ। ਇੱਕ ਇੰਟਰਵਿਊ ਦੇ ਵਿੱਚ ਆਖਿਆ ਵਿਰਸਾ ਸਿੰਘ ਵਲਟੋਆ ਹੋਰਾਂ ਨੇ, ਪਰ ਹੁਣ ਉਹ ਮਟਰ ਪਨੀਰ ਦੀ ਸਬਜ਼ੀ ਕਿਸ ਨੇ ਖਾਧੀ ਹੈ ਇਹ ਪਤਾ ਕੀਤਾ ਜਾਵੇ ਕਿ ਕਿਹੜੇ ਅਕਾਲੀ ਲੀਡਰ ਨੇ ਜਿਹੜੀ ਹੈ ਮਟਰ ਪਨੀਰ ਦੀ ਸਬਜ਼ੀ ਖਾਧੀ ਹੈ ਮਨਜਿੰਦਰ ਸਿੰਘ ਸਿਰਸਾ ਦੇ ਘਰੇ। ਇਹ ਵੀ ਪਤਾ ਲੱਗੂਗਾ ਹੁਣ, ਕਿਉਂਕਿ ਅਨੁਸ਼ਾਸਨੀ ਕਮੇਟੀ ਬਣੀ ਆ। ਅਨੁਸ਼ਾਸਨੀ ਕਮੇਟੀ ਨੇ ਕਿਹਾ ਸੀ ਸਿਕੰਦਰ ਸਿੰਘ ਮਲੂਕਾ ਹੋਰਾਂ ਨੇ ਕਿ ਹਾਲੇ ਤੱਕ ਤਾਂ ਸ਼ਿਕਾਇਤ ਕਿਸੇ ਦੀ ਆਈ ਨਹੀਂ, ਪਰ ਜਦੋਂ ਸ਼ਿਕਾਇਤਾਂ ਆਈਆਂ ਫਿਰ ਜਿਹੜੀ ਬੈਠਕ ਵੀ ਕੀਤੀ ਜਾਊਗੀ। ਸੋ ਪਹਿਲੀ ਬੈਠਕ ਕਿਸ ਦੇ ਖਿਲਾਫ਼ ਹੁੰਦੀ ਹੈ, ਅਨੁਸ਼ਾਸਨੀ ਕਮੇਟੀ ਦੀ ਜਾਂ ਕਿਸ ਦੇ ਖਿਲਾਫ਼ ਕਾਰਵਾਈ ਹੁੰਦੀ ਹੈ, ਦੇਖਣ ਵਾਲਾ ਹੋਊਗਾ। ਕਿਉਂਕਿ ਜਗਮੀਤ ਸਿੰਘ ਬਰਾੜ ਦੇ ਉੱਤੇ ਹਾਲਾਂਕਿ ਚਰਚਾ ਚੱਲੀ ਸੀ, ਜਗਮੀਤ ਸਿੰਘ ਬਰਾੜ ਦੇ ਉੱਤੇ ਕਾਰਵਾਈ ਨੂੰ ਲੈ ਕੇ ਕੱਲ੍ਹ ਅਕਾਲੀ ਜਿਹੜੇ ਵਰਕਰ ਨੇ ਉਹ ਇਕੱਠੇ ਹੋਏ ਸੀ, ਪਰ ਜਗਮੀਤ ਸਿੰਘ ਬਰਾੜ 'ਤੇ ਅੱਜ ਕੋਈ ਵੀ ਕਾਰਵਾਈ ਫਿਲਹਾਲ ਜਿਹੜੀ ਆ ਉਹ ਨਹੀਂ ਹੋਏਗੀ। ਪਰ ਕਿਤੇ ਨਾ ਕਿਤੇ ਬਾਗੀ ਸੁਰਾਂ ਉੱਠੀਆਂ ਜ਼ਰੂਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਚਾਹੇ ਉਹ ਆਵਾਜ਼ ਮਨਪ੍ਰੀਤ ਸਿੰਘ ਇਆਲੀ ਦੀ ਹੋਵੇ ਰਾਸ਼ਟਰਪਤੀ ਚੋਣ ਤੋਂ ਬਾਅਦ, ਜਾਂ ਜਗਮੀਤ ਸਿੰਘ ਬਰਾੜ ਦੀ ਹੋਵੇ। ਜਿਵੇਂ ਚਿੱਠੀ ਲਿਖੀ ਜਗਮੀਤ ਸਿੰਘ ਬਰਾੜ ਹੋਰਾਂ ਨੇ, ਉਹਨਾਂ ਨੇ ਕਿਹਾ ਕਿ ਅਸੀਂ ਤਾਂ ਪਾਰਟੀ ਨੂੰ ਇਕੱਠੀ ਕਰਨਾ ਚਾਹੁੰਦੇ, ਅਸੀਂ ਤਾਂ ਪਾਰਟੀ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਮਨਪ੍ਰੀਤ ਸਿੰਘ ਇਆਲੀ ਵੀ ਕਹਿ ਰਿਹਾ ਕਿ ਅਸੀਂ ਪਾਰਟੀ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਗੁਰੂ ਕੇ ਬਾਗ ਦੇ ਮੋਰਚੇ ਦੀ 100ਵੀਂ ਸ਼ਤਾਬਦੀ ਉੱਤੇ ਵੀ ਜਿਹੜਾ ਕਿਤੇ ਨਾ ਕਿਤੇ ਇਕੱਤਰਤਾ ਹੋਈ, ਇੱਕ ਮੀਟਿੰਗ ਹੋਈ, ਇੱਕ ਘਰ ਦੇ ਵਿੱਚ ਬੈਠ ਕੇ ਚਾਹ ਜਿਹੜੀ ਪੀਤੀ ਗਈ। ਮਨਪ੍ਰੀਤ ਸਿੰਘ ਇਆਲੀ ਮੌਜੂਦ ਸੀ, ਗੁਰ ਪ੍ਰਤਾਪ ਵਡਾਲਾ, ਉਹਨਾਂ ਤੋਂ ਇਲਾਵਾ ਰਵੀਕਰਨ ਕਾਹਲੋਂ, ਜਗਮੀਤ ਬਰਾੜ, ਮਨਜੀਤ ਸਿੰਘ, ਇਸ ਤੋਂ ਇਲਾਵਾ ਹੋਰ ਵੀ ਜਿਹੜੇ ਨਾਂ ਨੇ, ਕਰਨੈਲ ਸਿੰਘ ਪੰਜੌਲੀ ਵੀ ਸੀਗੇ ਜਨਰਲ ਸਕੱਤਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਸੋ ਕਿਤੇ ਨਾ ਕਿਤੇ ਕਰਨੈਲ ਸਿੰਘ ਪੰਜੌਲੀ ਹੋਰਾਂ ਨੇ ਵੀ ਇੱਕ ਬਿਆਨ ਦਿੱਤਾ ਸੀ, ਤੁਹਾਡੇ ਯਾਦ ਹੋ ਕਰਨੈਲ ਸਿੰਘ ਪੰਜੌਲੀ ਨੇ ਵੀ ਕਿਹਾ ਸੀ ਜਿਹੜੀ ਸੰਗਰੂਰ ਬਾਈ ਇਲੈਕਸ਼ਨ ਤੋਂ ਬਾਅਦ ਕਿ ਜਿਹੜੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ, ਜਿਹੜੀ ਲੀਡਰਸ਼ਿਪ ਹੈ ਚਾਹੇ ਪ੍ਰਧਾਨ ਨੇ ਜਾਂ ਬਾਕੀ ਦੀ ਲੀਡਰਸ਼ਿਪ ਨੂੰ, ਅਸਤੀਫਾ ਦੇਣਾ ਚਾਹੀਦਾ, ਪਾਰਟੀ ਨੂੰ ਮਜ਼ਬੂਤ ਕਰਨਾ ਚਾਹੀਦਾ। ਅਤੇ ਜੇ ਹੁਣ ਗੱਲ ਕਰ ਲਈਏ ਤਾਂ ਮਨਪ੍ਰੀਤ ਸਿੰਘ ਇਆਲੀ ਵੀ ਆਖ ਰਹੇ ਨੇ, ਮਨਪ੍ਰੀਤ ਸਿੰਘ ਇਆਲੀ ਕਹਿ ਰਹੇ ਨੇ ਕਿ ਮੈਂ ਬੈਠਣ ਲਈ ਤਿਆਰ ਹਾਂ, ਪਰ ਹਾਲੇ ਤੱਕ ਕੋਈ ਕਾਲ ਨਹੀਂ ਆਏਗੀ। ਅਤੇ ਜਦੋਂ ਕਾਲ ਆਈ ਤਾਂ ਮਨਪ੍ਰੀਤ ਸਿੰਘ ਇਆਲੀ ਕਹਿੰਦੇ ਕਿ ਮੈਂ ਬੈਠਾਂਗਾ, ਇੱਕ ਵਾਰ ਫਿਰ ਤੋਂ ਮਨਪ੍ਰੀਤ ਸਿੰਘ ਇਆਲੀ ਹੋਰਾਂ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਾਂਗੇ। ਕੀ ਕਹਿ ਰਹੇ ਨੇ ਮਨਪ੍ਰੀਤ ਸਿੰਘ ਇਆਲੀ? ਜੀ ਕਰ ਰਹੇ ਉਹਦੇ ਬਾਰੇ ਪੁੱਛ ਲਓ ਕਿ ਨਹੀਂ ਕਹਿੰਦੇ। ਪਰ ਤੁਸੀਂ ਜੀ, ਪਰ ਤੁਸੀਂ ਇੱਕਦਮ ਰਿਐਕਟ ਕੀਤਾ ਜਿਸ ਤਰੀਕੇ ਦੇ ਨਾਲ। ਨਹੀਂ ਨਹੀਂ, ਮਤਲਬ ਵੀ ਅਸੀਂ ਕਿਉਂ ਕਰਾਂਗੇ, ਅਸੀਂ ਕੀ ਲੈਣਾ ਇਹਨਾਂ ਗੱਲਾਂ ਤੋਂ, ਸਾਡਾ ਕੀ ਲਿੰਕ ਨਾਲ, ਸਾਡਾ ਕੋਈ ਸੰਬੰਧ ਹੀ ਨਹੀਂ ਇਹਨਾਂ ਗੱਲਾਂ ਨਾਲ। ਸਾਡੇ ਮੁੰਦੇ ਤਾਂ ਪਾਰਟੀ ਨੂੰ ਸਟਰੋਂਗ ਕਰਨੇ, ਹੋਰ ਹੀ ਪਾਸੇ ਲਈ ਜਾਂਦੇ ਇਹਨਾਂ ਗੱਲਾਂ। ਪਰ ਉਹ ਕਹਿੰਦੇ ਅਸੀਂ ਵੀ ਸਟਰੋਂਗ ਕਰ ਰਹੇ ਹਾਂ, ਪਰ ਜਿਹੜੇ ਗੱਲ ਰੱਖ ਰਹੇ ਆ ਪਾਰਟੀ ਦੇ ਵਿੱਚ, ਗੱਲ ਰੱਖ ਸਕਦੇ ਸੀ, ਮੀਡੀਆ 'ਚ ਕਿਉਂ ਗੱਲਾਂ ਰੱਖ ਰਹੇ ਨੇ? ਹਾਂਜੀ, ਨਹੀਂ ਨਹੀਂ ਦੇਖੋ, ਪਹਿਲਾਂ ਪਰਸਨਲੀ ਗੱਲਾਂ ਸਾਰੀਆਂ ਕੀਤੀਆਂ ਹੀ ਨੇ। ਚਲੋ ਜਦੋਂ ਨਹੀਂ ਹੁੰਦਾ ਕਿਤੇ ਬੰਦਾ, ਹੁਣ ਰਾਸ਼ਟਰਪਤੀ ਵੋਟ ਨੂੰ ਲੈ ਕੇ ਪ੍ਰੋਬਲਮ ਆਈ ਆ, ਬਸ ਮੈਨੂੰ ਪੁੱਛਿਆ ਗਿਆ, ਉਦੋਂ ਅਸੀਂ ਆਪਣਾ ਸਟੈਂਡ ਲੈ ਲਿਆ, ਜਿੱਦਾਂ ਉਹਦੇ ਕਰਕੇ ਫਿਰ ਗੱਲ ਅਗਾਂਹ ਵਧੀ ਜਾਂਦੀ ਹੈ। ਗੱਲ ਠੰਡੀ ਪਊਗੀ ਹੁਣ, ਕੀ ਲੱਗਦਾ ਤੁਹਾਨੂੰ? ਨਹੀਂ ਦੇਖਦੇ ਹਾਂ ਜੀ, ਚਲੋ ਦਿਨ ਪਾਰਟੀ ਦਾ ਮਸਲਾ ਬਹਿ ਕੇ ਹੱਲ ਕਰਨੇ ਚਾਹੀਦੇ ਸਾਰੇ। ਤੁਸੀਂ ਤਿਆਰ ਹੋ ਬੈਠਣ ਲਈ? ਮੈਂ ਤਾਂ ਬੈਠਣ, ਜਿੱਥੇ ਵੀ ਗੱਲ ਹੈਗਾ ਤਿਆਰ ਹੀ ਹਾਂ ਅਸੀਂ ਤਾਂ। ਪਰ ਮਲੂਕਾ ਸਾਹਿਬ ਹੋਰਾਂ ਦੇ ਨਾਲ ਅਸੀਂ ਗੱਲ ਕੀਤੀ ਸੀ, ਅਨੁਸ਼ਾਸਨੀ ਕਮੇਟੀ ਬਣਾਈ ਗਈ ਹੈ, ਕਹਿ ਰਹੇ ਨੇ ਕਿ ਸੁਖਬੀਰ ਬਾਦਲ ਤਾਂ ਘਰ ਜਾਣ ਨੂੰ ਵੀ ਤਿਆਰ ਨੇ ਸਭ ਦੇ, ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ, ਤੁਹਾਨੂੰ ਫੋਨ ਆਇਆ? ਮੈਨੂੰ ਇਹ ਤਾਂ ਕੋਈ ਫੋਨ ਨਹੀਂ, ਮੈਂ ਤਾਂ ਮੀਟਿੰਗ ਦਾ ਫੋਨ ਲਿਆ ਗੱਲ ਨਹੀਂ ਦਾ। ਮਜੀਠੀਆ ਨੂੰ ਮਿਲੇ ਹੋ ਹੁਣ ਤੱਕ? ਬਾਹਰ ਆਏ ਨਹੀਂ? ਨਹੀਂ ਹਜੇ ਕੋਈ। ਕਦੋਂ ਜਾ ਰਹੇ ਹੋ ਜੇ ਮੈਂ ਪੁੱਛਾਂ? ਚਲੋ ਕੋਈ ਮੈਸੇਜ ਆਊਗਾ ਫਿਰ ਦੇਖਦੇ ਹਾਂ ਜੀ। ਸ਼ੁਕਰੀਆ ਜੀ, ਧੰਨਵਾਦ। ਤਾਂ ਮਨਪ੍ਰੀਤ ਸਿੰਘ ਇਆਲੀ ਸਾਡੇ ਨਾਲ ਜੁੜੇ ਸੀ, ਕਹਿ ਰਹੇ ਨੇ ਕਿ ਜਦੋਂ ਮੈਸੇਜ ਆਊਗਾ ਉਦੋਂ ਮੁਲਾਕਾਤ ਕਰਨ ਜਾਵਾਂਗਾ। ਬੇਸ਼ੱਕ ਬਾਕੀ ਅਕਾਲੀ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਮਿਲਣ ਗਏ ਨੇ, ਬਿਕਰਮਜੀਤ ਸਿੰਘ ਮਜੀਠੀਆ ਨੂੰ ਮਿਲਣ ਗਏ ਨੇ ਬਾਕੀ ਅਕਾਲੀ ਆਗੂ, ਪਰ ਮਨਪ੍ਰੀਤ ਸਿੰਘ ਇਆਲੀ ਕਹਿ ਰਿਹਾ ਕਿ ਜਦੋਂ ਮੈਸੇਜ ਆਊਗਾ ਉਦੋਂ ਮਿਲਣ ਜਾਵਾਂਗੇ, ਮੈਂ ਹਲੇ ਕੋਈ ਵਿਚਾਰ ਨਹੀਂ ਬਣਾਇਆ ਗਾ। ਪਰ ਨਾਲ ਹੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਬੈਠਣ ਨੂੰ ਤਿਆਰ ਹਾਂ, ਪਾਰਟੀ ਨੂੰ ਮਜ਼ਬੂਤ ਕਰਨ ਦੀਆਂ ਗੱਲਾਂ ਅਸੀਂ ਕਰ ਰਹੇ ਹਾਂ, ਇਹ ਪਾਰਟੀ ਨੂੰ ਤੋੜਨ ਦੀਆਂ ਗੱਲਾਂ ਕਰ ਰਹੇ ਆ। ਕਹਿ ਰਹੇ ਨੇ ਕਿ ਵਿਰਸਾ ਸਿੰਘ ਵਲਟੋਆ ਨੇ ਕਿਹਾ, ਮੈਂ ਤਾਂ ਕਿਸੇ ਹੋਰ ਲੀਡਰ ਦੀ ਗੱਲ ਕਰ ਰਿਹਾ ਸੀ, ਵਿਰਸਾ ਸਿੰਘ ਵਲਟੋਆ ਹੁਣ ਤਾਂ ਕਹਿੰਦੇ ਸਾਫ਼ ਮੁੱਕਰਦੇ ਨਜ਼ਰ ਆ ਰਹੇ ਆ। ਹਾਲਾਂਕਿ
पर असी तो पार्टी स्ट्रोंग करने दी गल्लां कर रहे हैं तो किस तरीके दे नाल हुण साडे खिलाफ जिस तरीके दे नाल प्रचार किया जा रहा। सो दूजे पासे मनप्रीत सिंह आली ने कहा कि असी पार्टी स्ट्रोंग करना तो मैं बैठने के लिए तैयार हाँ, गलबात करने के लिए तैयार हाँ। तो जी अनुशासनी कमेटी बनाई गई है सिकंदर सिंह मलूका होर ने भी कहा कि असी रुसिया मनाने यतन कर रहे हैं, कॉल्स की जा रही ने, पर मनप्रीत सिंह आली कहते हैं कि मैं हले तक कोई भी कॉल जी वो नहीं आएगी, जो कॉल आऊगी देखांगे, बैठन नूं मैं तैयार हाँ, गलबात करन दे लई असीं तैयार हाँ, पार्टी के अंदर बैठ के मसले हल करन दे लई तैयार हाँ। पर उन्होंने चैलेंज किया विरसा सिंह वल्टोआ नूं कि जे मैं किसी बीजेपी लीडर के घर बैठ के गलबात की होवे उन्हां दे नाल जां बीजेपी लीडर नूं मिलिया होवां तां मैं सियासत छड्ड देवांगा, जे विरसा सिंह वल्टोआ की गल सही हुंदी है तां। मनप्रीत सिंह आली ने कहा कि मनप्रीत सिंह आली बैठे हुए थे, मनप्रीत सिंह आली ने कहा कि जेकर जिहड़े मेरे इल्जाम मेरे ते जिहड़े इल्जाम लगे ने सिद्ध हुंदे आ तां मैं सियासत छड्ड देवांगा, अजिहा उन्होंने वालों आख्या गया। तो विरसा सिंह वल्टोआ ने हालांकि साडे एक इंटरव्यू च भी आख्या कि जिहड़े दिल्ली बैठे हुए ने उन्होंने मनजिंदर सिंह सिरसा ने मटर पनीर ना सब्जी जी मटर पनीर की सब्जी भी खवाई है, एक इंटरव्यू के आख्या विरसा सिंह वल्टोआ होर ने, पर हुण मटर पनीर की सब्जी किसने खाधी है यह पता किया जाए कि अकाली लीडर ने जी मटर पनीर की सब्जी खाधी है मनजिंदर सिंह सिरसा के घरे, यह भी पता लगेगा हुण क्योंकि अनुशासनी कमेटी बनी है। अनुशासनी कमेटी ने कहा सिकंदर सिंह मलूका होर ने कि हाले तक तो शिकायत किसी की आई नहीं, पर जो शिकायत आई हैं फिर जी बैठक भी की जाएगी। सो पहली बैठक किसके खिलाफ होंगी अनुशासनी कमेटी की या किसके खिलाफ कार्रवाई होंगी देखना होगा, क्योंकि जगमीत सिंह बराड़ के उत्ते हालांकि चर्चा चली सी, जगमीत सिंह बराड़ के उत्ते कार्रवाई को लैके कल अकाली जिहड़े वर्कर ने इकट्ठे हुए थे, पर जगमीत सिंह बराड़ से अज कोई भी कार्रवाई फिलहाल जी वो नहीं हुएगी। पर कितने ना कितने बागी सुरां उठियां जरूर ने श्रोमणी अकाली दल दे विच, चाहे वह आवाज़ मनप्रीत सिंह आली की होवे राष्ट्रपति चोण तो बाद जगमीत सिंह बराड़ की होवे, जिवें चिट्ठी लिखी जगमीत सिंह बराड़ होरां ने, उन्होंने कहा कि असी तो पार्टी को इकट्ठी करना चाहते हैं, असी तो पार्टी को मजबूत करने की कोशिश कर रहे हैं। मनप्रीत सिंह आली भी कह रहे हैं कि असी पार्टी को मजबूत करने की कोशिश कर रहे हैं। गुरु के बाग के मोर्चे की 100वीं शताब्दी उत्ते भी जिहड़ा कितने ना कितने एकत्रता हुई, एक मीटिंग हुई, एक घर के बैठ के चाह जिहड़ी पीती गई, मनप्रीत सिंह आली मौजूद सी, गुरप्रताप वडाला, उन्होंने अलावा रविकरण कालों, जगमीत बराड़, मनजीत सिंह, इस तो अलावा होर भी जिहड़े नां ने, करनैल सिंह पंजौली भी सीगे जनरल सकत्तर ने श्रोमणी गुरुद्वारा प्रबंधक कमेटी के। सो कितने ना कितने करनैल सिंह पंजौली होरां ने भी एक बयान दिता सी, तुहाडे याद हो करनैल सिंह पंजौली ने भी कहा सी जिहड़ी संगरूर बाय इलैक्शन तो बाद के जिहड़ी पार्टी की जिहड़ी लीडरशिप है चाहे प्रधान ने या बाकी की लीडरशिप को अस्तीफा देना चाहिए, पार्टी को मजबूत करना चाहिए। तो जे हुण गल कर लईए तां मनप्रीत सिंह आली भी आख रहे ने, मनप्रीत सिंह आली कह रहे ने कि मैं बैठने लई तैयार हाँ पर हाले तक कोई कॉल नहीं आएगी, तो जो कॉल आई तो मनप्रीत सिंह आली कहिंदे कि मैं बैठांगा, एक बार फिर तो मनप्रीत सिंह आली होरां दे नाल जुड़न की कोशिश करांगे। की कह रहे ने मनप्रीत सिंह आली जी नहीं कर रहे ओहदे बारे पुछ लो किहनूं कहिंदा जी, पर तुसीं जी पर तुसीं इक जी नहीं कर रहे ओहदे बारे पुछ लो किहनूं कहिंदा जी, पर तुसीं जी पर तुसीं एकदम रिएक्ट सबदे असीं नहीं बनाया, पर नाल ही नाल उन्होंने यह भी कहा कि मैं बैठन नूं तैयार हाँ, पार्टी नूं मजबूत करन दीआं गल्लां असीं कर रहे हैं, यह पार्टी नूं तोड़न दीआं गल्लां कर रहे हैं। कह रहे ने कि विरसा सिंह वल्टोआ ने कहा, मैं तो किसी होर लीडर की गल कर रहा है, विरसा सिंह वल्टोआ हुण तां कहिंदे साफ मुकरदे नज़र आ रहे हैं, हालांकि विरसा सिंह वल्टोआ ने कहा कि किसी अकाली लीडर की गल उन्होंने की कि दिल्ली बैठे ने, एक दिल्ली बैठे ने लीडर, हालांकि उन्होंने ना नहीं सी लिया, पर नाल दी नाल रिएक्ट किया मनप्रीत सिंह आली होरां ने, दाखा तो विधायक ने मनप्रीत सिंह आली तो लगातार सुर्खियां दे विच ने राष्ट्रपति चोण तो बाद, कह रहे ने कि गल वधदी वधदी वध रही है, तो कहिंदे असीं चाहुंदे आ पार्टी स्ट्रोंग होवे, पर असीं तां पार्टी नूं स्ट्रोंग करन दीआं गल्लां कर रहे हैं, तो किस तरीके दे नाल हुण साडे खिलाफ जिस तरीके दे नाल प्रचार किया जा रहा। सो दूजे पासे मनप्रीत सिंह आली ने कहा कि असी पार्टी नूं स्ट्रोंग करना तो मैं बैठने के लिए तैयार हाँ, गलबात करने के लिए तैयार हाँ। तो जिहड़ी अनुशासनी कमेटी बनाई गई है सिकंदर सिंह मलूका होरां ने भी कहा कि असी रुसिया नूं मनाउण दे यतन कर रहे हैं, कॉल्स कीतियां जा रही ने, पर मनप्रीत सिंह आली कहिंदे ने कि मैनूं हले तक कोई भी कॉल जिहड़ी आ ਉਹ नहीं आएगी, जो कॉल आऊगी देखांगे, बैठन नूं मैं तैयार हाँ, गलबात करन दे लई असीं तैयार हाँ, पार्टी के अंदर बैठ के मसले हल करन दे लई तैयार हाँ। पर उन्होंने चैलेंज किया विरसा सिंह वल्टोआ नूं कि जे मैं किसी बीजेपी लीडर के घर बैठ के गलबात की होवे उन्हां दे नाल जां बीजेपी लीडर नूं मिलिया होवां तां मैं तां मनजिंदर सिंह सिरसा साडे नाल फोन लाइन ते जुड़े ने, सिरसा साहब स्वागत है प्रोपंजाब टीवी ते जी, धन्नवाद जी। सिरसा साहब अकाली दल दे विच बागी सुरां तेज हुईयां ने ते तुहाडे ते भी इल्जाम लगे ने कि साडे जिहड़े लीडर्स ने जिहड़े आगू ने अकाली दल दे उन्हां नूं कॉल्स कीतियां जा रहीआं ने, उन्हां दे नाल मुलाकातां कीतियां जा रहीआं ने, की कहोगे? देखो मैनूं बड़ी इस गल दा दुख और तकलीफ है कि तुसीं अपने घर दे गंदे कपड़े बाजार च जाके धोना चाहुंदे जी लोगां दे कोल। पहली गल ते
मैं देख रहा सी क्या जी कि मैं अयाली साहब नू जदों तो मैं बीजेपी ज्वाइन कीती आ मेरी किते सोशल फंक्शन च भी मुलाकात नहीं हुई, फोन ते भी गल नहीं हुई कदी। वो साबित कर देन मेरी फोन ते गल हुई होवे, वो साबित कर देन मैं कदी मिलिया होवां। मैं दिल्ली चो ना क्या दो दिन दिल्ली च रहे, मैनू मुलाकात मुलाकात दूर दी गल, फोन ते भी गल हुई होवे ते मैं जिथे मैनू मर्जी मर्जी बिठा लैन। पर मैनू बड़ा इस गल दी अफसोस आ, क्या तुहाडी पार्टी दे अंदर अज हालात ए बन गए ने कि तुहानू अपने लोगों ते विश्वास नहीं रह गया? हुण एक्चुअल च प्रॉब्लम कित्थे आ? लोग माड़े नहीं हैगे, अयाली जी होण या कोई होर होण, एक्स वाई जेड, मैं किसे दा नाम नहीं लै रहा। लोग सरदार सुखबीर सिंह बादल नूं प्रधान नहीं मनना चाहुंदे। अरे लड़ाई इस गल दी क्यों नहीं मनना चाहुंदे? क्योंकि जिहड़े पिंड च इहनां दे लोग वट्टे मारदे आ, डले मारदे आ। जदों पार्टी दा वजूद इह आ जाए कि पार्टी दे अंदर लोग प्रधान नूं हटाउणा चाहुंदे होण, कमेटी बनाई, कमेटी दीआं रिपोर्टां आईआं, हुण उहदे बाद इल्जाम तुसीं साडे ते ला के, इह ते ऐं समझदे बीजेपी सिर्फ हैगा वी असीं अपणे मैले कपड़े उहते जाके धो लवांगे नाम लै लै के। तुहाडे पाप बीजेपी दा नाम लिया धोते नहीं जाने, पाप बड़े वड्डे ने। वल्टोआ तां कहिंदे इहो जिहा कोई लीडर ही नहीं अकाली दल दा जिन्हां नूं सिरसा ने फोन ना कीता होवे बीजेपी च आउण दे लई। चलो जिन्हां ने कीता उह आके कह देण सामणे, इह ते वल्टोआ जी दा बयान आ ना। वल्टोआ जी नूं कहा मैं वी तुसीं बी ज्वाइन करो बीजेपी, ਤੇ ਫਿਰ ਲੀਡਰ ਜਿਹੜੇ ਇਹੋ ਜਿਹੇ ਏਡੇ ਕਮਜ਼ੋਰ ਲੀਡਰ ਨੇ ਤੁਹਾਡੇ ਜਿਨ੍ਹਾਂ ਨਾਲ ਅਸੀਂ ਗੱਲ ਕਰੀਏ ਤੇ ਉਹ ਗੱਲਾਂ ਕਰਨ, ਫਿਰ ਕਾਹਦੀ ਲੀਡਰਸ਼ਿਪ ਆ? ਫਿਰ ਇਹਦਾ ਮਤਲਬ ਕੀ ਆ? ਲੀਡਰ ਕਮਜ਼ੋਰ ਨਹੀਂ ਗੇ ਪੰਜਾਬ ਦੇ, ਨਾ ਹੀ ਉਹ ਗੱਲਾਂ ਕਰ ਰਹੇ ਨੇ ਕਿਸੇ ਨਾਲ। ਜਿਹੜੇ ਜਿਹੜੇ ਲੋਕ ਹਟਾਉਣਾ ਚਾਹੁੰਦੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਇਸ ਕਰਕੇ ਹਟਾਉਣਾ ਚਾਹੁੰਦੇ ਨੇ ਕਿਉਂਕਿ ਲੋਕਾਂ ਚੋਂ ਪ੍ਰਮਾਣਿਤ ਨਹੀਂ ਹੈਗੇ, ਹੁਣ ਲੋਕ ਉਹਨਾਂ ਨੂੰ ਪਸੰਦ ਨਹੀਂ ਕਰਦੇ, ਹੁਣ ਉਹਨਾਂ ਨੂੰ ਗੰਦਲਾ ਦੰਦਲਾ ਕਰਨਾ ਚਾਹੁੰਦੇ ਨੇ, ਗੱਲ ਕਹਿ ਕੇ ਕਿ ਜੀ ਫਲਾਣੇ ਨਾਲ ਮਿਲ ਗਿਆ ਜੀ, ਮਿਲ ਕੇ ਕੰਮ ਕਰ ਰਹੇ ਆ ਜੀ। ਕਹਿ ਰਹੇ ਸੀ ਜੀ, ਮੈਂ ਦੇਖਿਆ ਅੱਜ ਪੀਸੀ 'ਚ ਕਹਿ ਰਹੇ ਸੀਗੇ ਕਿ ਜੇ ਰੀਜਨਲ ਪਾਰਟੀਆਂ ਨੂੰ ਬੀਜੇਪੀ ਖਤਮ ਕਰਨਾ ਚਾਹੁੰਦੀ ਆ। ਦੇਖੋ ਜੀ ਕਿਸ ਤਰ੍ਹਾਂ ਉਹਨਾਂ ਮਹਾਰਾਸ਼ਟਰ ਦੇ ਅੰਦਰ ਸ਼ਿਵ ਸੈਨਾ ਖਤਮ ਕਰਤੀ, ਖਤਮ ਨਹੀਂ ਕੀਤੀ, ਮਹਾਰਾਸ਼ਟਰ 'ਚ ਪਰਿਵਾਰਵਾਦ ਖਤਮ ਕੀਤਾ ਹੈ, ਜੋ ਪੰਜਾਬ ਦੇ ਲੋਕ ਵੀ ਕਹਿ ਰਹੇ ਨੇ ਕਿ ਇਹ ਅਕਾਲੀ ਦਲ ਜਿਹੜਾ ਹੈ ਇਹ ਸਿੱਖਾਂ ਦੀ, ਇਹ ਪੰਥ ਦੀ ਜਮਾਤ ਆ। ਤੁਸੀਂ ਕਿਰਾਏਦਾਰ ਸੀਗੇ, ਤੁਸੀਂ ਕਿਰਾਏਦਾਰ ਸੀਗੇ, ਹੁਣ ਛੱਡ ਦਿਓ। ਇਹ ਕਹਿੰਦੇ ਨੇ ਸਾਡੀ ਮਲਕੀਅਤ ਆ, ਅਸੀਂ ਇਹਦੇ ਮਾਲਕ ਆ, ਪਹਿਲਾਂ ਪਿਤਾ ਜੀ ਸੀਗੇ, ਹੁਣ ਮੈਂ ਆ, ਗਾ ਮੇਰਾ ਬੇਟਾ ਆਊਗਾ। ਇਸ ਗੱਲ ਨੂੰ ਕੋਈ ਨਹੀਂ ਬਰਦਾਸ਼ਤ ਕਰਦਾ ਤੇ ਉਹਦਾ ਇਲਜ਼ਾਮ ਸਾਡੇ ਤੇ ਲਗਾਓ, ਯਾਰ ਇਹ ਚੰਗੀ ਗੱਲ ਨਹੀਂ ਹੈ। ਵਲਟੋਆ ਸਾਹਿਬ ਨੂੰ ਆਪਣੇ ਅਲਫਾਜ਼ਾਂ ਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ। ਅੱਜ ਤੁਸੀਂ ਵਲਟੋਆ ਸਾਹਿਬ ਦੇ ਇਲਾਕੇ 'ਚ ਵੀ ਜਾ ਕੇ ਗੱਲ ਕਰੋਗੇ, ਉਹ ਵੀ ਕਹਿਣਗੇ ਕਿ ਅਸੀਂ ਇਸ ਕਰਕੇ ਵਲਟੋਏ ਨੂੰ ਹਰਾਇਆ ਕਿਉਂਕਿ ਉਹ ਅਕਾਲੀ ਦਲ ਬਾਦਲ ਦੇ ਸੁਖਬੀਰ ਸਿੰਘ ਬਾਦਲ ਦੇ ਨਾਲ ਆ, ਇਸ ਕਰਕੇ ਨਹੀਂ ਕਿ ਉਹ ਅਕਾਲੀ ਦਲ ਦੇ ਆ, ਲੋਕ ਅਕਾਲੀ ਦਲ ਨੂੰ ਪਸੰਦ ਕਰਦੇ ਨੇ। ਪਰ ਅਜਾਲੀ ਤਾਂ ਜਿੱਤ ਕੇ, ਗਨੀਵ ਕੌਰ ਜਿੱਤ ਕੇ ਜਾਂ ਡਾਕਟਰ ਸੁਖੀ ਜਿੱਤ ਕੇ, ਉਹ ਵੀ ਤਾਂ ਅਕਾਲੀ ਸੀ ਨਹੀਂ ਸੀਗੇ? ਮੈਂ ਕਦੋਂ ਕਹਿ ਰਿਹਾ ਕਿਸੇ ਦਾ ਆਪਣਾ ਕਿਰਦਾਰ ਵੀ ਹੋ ਸਕਦਾ, ਮੈਂ ਨਹੀਂ ਕਹਿੰਦਾ, ਮੈਂ ਤਾਂ ਕਹਿੰਦਾ ਜਿੱਤਣ ਹੋਰ ਵੀ ਜਿੱਤਣ। ਆਖਰ ਸਾਡੀ ਪੰਥ ਦੀ ਪਾਰਟੀ ਆ, ਕੋਈ ਸਾਡੀ ਕੋਈ ਇਹਦੇ ਨਾਲ ਵਿਰੋਧ ਤਾਂ ਥੋੜਾ ਹੀ ਨਾ ਹੋ ਸਕਦੀ ਆ। ਸ਼੍ਰੋਮਣੀ ਅਕਾਲੀ ਦਲ ਤੇ ਕੌਮ ਦੀ ਜਮਾਤ ਆ, ਕੌਮ ਦੇ ਕੋਲ ਰਵੇ, ਇੱਥੇ ਹਰ ਕੋਈ ਸਿੱਖ ਚਾਹੁੰਦਾ। ਮੈਨੂੰ ਮੇਰੀ ਗੱਲ ਛੱਡੋ, ਤੁਸੀਂ ਅਮਰੀਕਾ, ਕੈਨੇਡਾ, ਇੰਗਲੈਂਡ, ਦੁਨੀਆਂ 'ਚ ਕਿਸੇ ਕੋਨੇ 'ਚ ਲੋਕਾਂ ਨਾਲ ਗੱਲ ਕਰ ਲਓ। ਲੋਕ ਤੇ ਬਾਦਲ ਸਾਹਿਬ ਨੂੰ ਹਟਾਉਣਾ ਚਾਹੁੰਦੇ, ਕੋਈ ਅਕਾਲੀ ਦਲ ਨੂੰ ਥੋੜਾ ਹਟਾਉਣਾ ਚਾਹੁੰਦੇ ਨੇ। ਤੇ ਜੇ ਹਟਾਉਣਾ ਚਾਹੁੰਦੇ ਨੇ ਤੇ ਉਹਦਾ ਅੱਜ ਲੜਾਈ ਤੇ ਉਹਨਾਂ ਦੇ ਘਰ ਦੇ ਅੰਦਰ ਆ ਕਿ ਸੁਖਬੀਰ ਜੀ ਨੂੰ ਕੋਈ ਪ੍ਰਧਾਨ ਮੰਨਣ ਨੂੰ ਤਿਆਰ ਨਹੀਂ। ਪਰ ਉਹ ਨਾਮ ਹੁਣ ਮੇਰਾ ਲੈਣ ਲੱਗ ਪੈਂਦੇ ਨੇ, ਮੇਰਾ ਇਹਦੇ ਵਿੱਚ ਕੀ ਰੋਲ ਹੈ? ਮੈਂ ਕਿਵੇਂ ਅਕਾਲੀ ਦਲ ਦਾ ਪ੍ਰਧਾਨ ਹਟਾ ਸਕਦਾ? ਪਰ ਉਹਨਾਂ ਦੇ ਕਈ ਲੀਡਰਸ ਕਹਿੰਦੇ ਨੇ ਕਿ ਕੋਰ ਕਮੇਟੀ ਅਸਤੀਫਾ ਮਨਜ਼ੂਰੀ ਨਹੀਂ ਕਰ ਰਹੀ, ਕੋਰ ਕਮੇਟੀ ਕਹਿ ਰਹੀ ਹੈ ਕਿ ਅਸੀਂ ਤਾਂ ਪ੍ਰਧਾਨ ਹੀ ਸੁਖਬੀਰ ਸਿੰਘ ਬਾਦਲ ਨੂੰ ਰੱਖਣਾ। ਵਿਰਸਾ ਸਿੰਘ ਵਲਟੋਆ ਅੱਜ ਕਹਿੰਦੇ ਕਿ ਸਾਡੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜੇ ਕੋਈ ਇਹਨਾਂ ਖਿਲਾਫ ਟਿੱਪਣੀ ਕਰੂਗਾ ਅਸੀਂ ਕਾਰਵਾਈ ਕਰਾਂਗੇ। ਨਹੀਂ ਉਹ ਭਾਜੀ ਜੋ ਮਰਜ਼ੀ ਕਰਨ, ਉਹਨਾਂ ਦਾ ਪਾਰਟੀ ਦਾ ਅੰਦਰੂਨੀ ਮਾਮਲਾ, ਮੈਨੂੰ ਕੀ ਅਧਿਕਾਰ ਉਹਦੇ ਤੇ ਬੋਲਣ ਦਾ? ਪਰ ਮੈਂ ਕਹਿਣਾ ਹੈ ਕਿ ਪਾਰਟੀ ਦੇ ਅੰਦਰ ਇਹਦਾ ਮਤਲਬ ਉਹ ਕਹਿ ਰਹੇ ਨੇ ਨਾ ਕਿ ਟਿੱਪਣੀਆਂ ਹੋ ਰਹੀਆਂ ਨੇ, ਟਿੱਪਣੀ ਕਰੋ ਅਸੀਂ ਕਾਰਵਾਈ ਕਰਾਂਗੇ, ਤੇ ਫਿਰ ਮੇਰਾ ਉਹਦੇ 'ਚ ਕੀ ਰੋਲ ਆ? ਦੇਖੋ ਇਹ ਸੱਚਾਈ ਆ, ਉਹ ਵੀ ਜਾਣਦੇ ਨੇ, ਜਾਣਦੇ ਤੁਸੀਂ ਵੀ, ਜੇ ਇਹ ਨਹੀਂ ਕਿ ਤੁਸੀਂ ਨਹੀਂ ਜਾਣਦੇ, ਤੁਸੀਂ ਵੀ ਜਾਣਦੇ ਜੇ ਕਿ ਕੋਈ ਬਾਦਲ ਸਾਹਿਬ ਨੂੰ ਨਹੀਂ ਰੱਖਣਾ ਚਾਹੁੰਦਾ, ਕੋਈ ਕੋਰ ਕਮੇਟੀ ਦੇ ਅੰਦਰ ਕੋਈ ਬੰਦਾ ਵੀ ਇਹਨਾਂ ਨੂੰ ਨਹੀਂ ਰੱਖਣਾ ਚਾਹੁੰਦਾ। ਲੇਕਿਨ ਮਜਬੂਰੀ ਕੀ ਆ ਕਿ ਉਹ ਛੱਡ ਹੀ ਨਹੀਂ ਰਹੇ ਅਗਲੇ, ਸਾਰੇ ਓਪਨਲੀ ਕਹਿਣ ਲੱਗ ਪਏ। ਕੋਰ ਕਮੇਟੀ ਦੇ ਮੈਂਬਰ ਮੀਡੀਆ 'ਚ ਤਾਂ ਕਹਿੰਦੇ ਆ ਕਿ ਸਾਨੂੰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਪਸੰਦ ਆ। ਚਲੋ ਮੈਨੂੰ ਮੇਰੀ ਗੱਲ ਸਮਝੋ, ਫਿਰ ਮੈਂ ਕਹਾਂ ਮੈਨੂੰ ਤੇ, ਮੈਂ ਤੇ ਤੁਸੀਂ ਮੈਨੂੰ ਸਵਾਲ ਉਹ ਕੀਤਾ ਵੀ ਉਹ ਇਹ ਕਹਿ ਰਹੇ ਨੇ, ਮੈਨੂੰ ਕੀ ਅਧਿਕਾਰ ਆ ਉਹਨਾਂ ਦੀ ਗੱਲ ਤੇ ਬੋਲਣ ਦਾ? ਰੱਖਣਾ ਨਹੀਂ ਰੱਖਣਾ ਉਹਨਾਂ ਦਾ ਅਧਿਕਾਰ ਆ, ਪਰ ਜੋ ਪਬਲਿਕ ਦੀ ਗੱਲ ਆ, ਜੋ ਲੋਕਾਂ ਦੀ ਗੱਲ ਆ, ਜੋ ਉਹਨਾਂ ਦੀ ਲੀਡਰਸ਼ਿਪ ਆ ਕੇ ਕਹਿ ਰਹੀ ਆ, ਬਾਰ ਬਾਰ ਕਮੇਟੀ ਬਣਾਈ, ਫਿਰ ਕਿਹਾ ਨਹੀਂ ਜੀ ਝੁੰਡਾ ਕਮੇਟੀ 'ਚ ਆਹ ਨਹੀਂ ਲਿਖਿਆ ਸੀ, ਆਹ ਲਿਖਿਆ ਸੀ, ਆਹ ਲਾਈਨ ਐ ਨਹੀਂ ਸੀ, ਆਹ ਲਾਈਨ ਐ ਸੀ, ਤੇ ਬਹੁਤਾ ਕੁਝ ਜੋ ਕੁਝ ਹੋ ਰਿਹਾ ਹੁੰਦਾ। ਦੇਖੋ ਮੈਂ ਉਸੇ ਪਾਰਟੀ 'ਚ ਰਿਹਾ, ਪਤਾ ਤੇ ਮੈਨੂੰ ਵੀ ਸਭ ਕੁਝ ਆ ਕੀ ਕੁਛ ਹੋ ਰਿਹਾ, ਕਿੰਨੇ ਕਿਹਨੂੰ ਫੋਨ ਕਰਕੇ ਰੁਕਵਾਇਆ, ਕਿੰਨੇ ਨਾਮ ਵਿੱਚ ਪਾਉਣ ਤੋਂ ਰੋਕਿਆ, ਉਹ ਸਾਰੇ। ਪਰ ਮੇਰਾ ਉਹਨਾਂ ਦਾ ਮਕਸਦ ਕੋਈ ਨਹੀਂ, ਕਿਉਂਕਿ ਮੇਰੀ ਇੱਕ ਅਲੱਗ ਪਾਰਟੀ ਦਾ ਮੈਂ ਕੰਮ ਕਰ ਰਿਹਾ, ਉਹ ਆਪਣੀ ਪਾਰਟੀ 'ਚ ਕੰਮ ਕਰ ਰਹੇ ਨੇ। ਮੈਂ ਇਹ ਜ਼ਰੂਰ ਕਹਿ ਸਕਦਾ ਕਿ ਆਉਣ ਵਾਲਾ ਟਾਈਮ ਅੰਦਰ ਵੀ
ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਸਰਪ੍ਰਸਤੀ ਹੇਠ ਨਹੀਂ ਪਣਪ ਸਕਦਾ, ਕੋਈ ਆਦਮੀ ਉਹਨਾਂ ਨੂੰ ਨਹੀਂ ਐਕਸੈਪਟੇਬਿਲਟੀ ਮਾਈਨਸ ਜ਼ੀਰੋ ਹੈ, ਜ਼ੀਰੋ ਵੀ ਨਹੀਂ ਮਾਈਨਸ ਜ਼ੀਰੋ ਹੈ। ਤੁਸੀਂ ਕਿਹਾ ਕਿ ਅਸੀਂ ਵੀ ਅਕਾਲੀ ਦਲ ਦੇ ਵਿੱਚ ਰਹੇ ਹਾਂ, ਮੈਂ ਵੀ ਅਕਾਲੀ ਦਲ ਦੇ ਵਿੱਚ ਰਿਹਾ, ਅਤੇ ਜਿਹੜੇ ਅਕਾਲੀ ਆਗੂ ਇਸ ਵੇਲੇ ਕਹਿ ਰਹੇ ਆ ਕਿ ਸਿਰਸਾ ਫੋਨ ਲਾ ਰਹੇ ਨੇ ਸਾਡੇ ਆਗੂਆਂ ਨੂੰ, ਉਹ ਕਹਿ ਰਹੇ ਆ ਕਿ ਸਿਰਸਾ ਸਾਡੇ ਨਾਲ ਹੀ ਰਹੇ ਨੇ, ਸਾਨੂੰ ਵੀ ਪਤਾ ਹੈ, ਕਹਿ ਰਹੇ ਨੇ ਕਿ ਇੱਕ ਅਕਾਲੀ ਆਗੂ ਨੂੰ ਜਿਹਨਾਂ ਨਾਲ ਮੁਲਾਕਾਤ ਹੋਈ ਹੈ ਮਟਰ ਪਨੀਰ ਦੀ ਸਬਜ਼ੀ ਖਵਾਈ ਹੈ, ਸਾਡੇ ਇੱਕ ਇੰਟਰਵਿਊ 'ਚ ਕਿਹਾ। ਨਹੀਂ ਖਵਾਈ ਹੋਗੀ, ਕਿੰਨੇ ਕਿੱਥੇ ਖਵਾਈ ਹੈ, ਮੈਨੂੰ ਤੇ ਪਤਾ ਨਹੀਂ, ਮੇਰੇ ਤੇ ਘਰ ਕਦੇ ਖਵਾਇਆ ਨਹੀਂ, ਨਾ ਹੀ ਮੈਂ ਕਿਸੇ ਦੇ ਘਰ ਮਿਲਣ ਗਿਆ। ਮੈਂ ਤੇ ਹੁਣ ਕਿਸੇ ਨੇ ਮਟਰ ਪਨੀਰ ਕਿੱਥੇ ਖਾਧਾ, ਦਾਲ ਕਿੱਥੇ ਖਾਧੀ ਹੈ ਤੇ ਉਹ ਦੱਸ ਦੇਣ ਫਿਰ। ਮੈਂ ਤਾਂ ਤੁਹਾਨੂੰ ਸਪਸ਼ਟ ਦੱਸਦਾ, ਨਾ ਮੇਰੇ ਘਰ ਕੋਈ ਆਇਆ, ਨਾ ਮੈਂ ਕਦੀ ਬੁਲਾਇਆ ਕਿਸੇ ਨੂੰ। ਮੈਂ ਅਕਾਲੀ ਦਲ ਦੇ ਕਿਸੇ ਤੋਂ ਹੁਣ ਕੀ ਕਰਾਉਣਾ ਹੈ। ਹਾਂ ਕੋਈ ਪਾਰਟੀ ਜੁਆਇਨ ਕਰਨ ਵਾਸਤੇ ਮੇਰੇ ਕੋਲ ਆਊਗਾ ਜੀ, ਆਇਆਂ ਨੂੰ ਮੈਂ ਬੁਲਾਊਂਗਾ ਵੀ ਆ ਜਾ ਵੀ ਤੈਨੂੰ ਜੁਆਇਨ ਕਰਾਉਣਾ, ਜੇ ਕੋਈ ਜੁਆਇਨ ਕਰਨਾ ਚਾਹੂਗਾ ਤੇ ਮੈਂ ਤਾਂ ਰੋਜ਼ ਅਨਾਊਂਸ ਕਰਕੇ ਟੀਵੀ ਤੇ ਕਹਿੰਦਾ, ਕੋਈ ਚੋਰੀ ਥੋੜਾ ਗੱਲ ਆ ਵੀ। ਮੈਂ ਤੇ ਆਪਣੇ ਪ੍ਰੈਸ ਦੇ ਅੰਦਰ, ਮੈਂ ਆਪਣੇ ਇੰਟਰਵਿਊਜ਼ ਦੇ ਅੰਦਰ ਬਾਰ ਬਾਰ ਕਿਹਾ ਹੈ ਕਿ ਜੀ ਆਇਆਂ ਨੂੰ, ਕੋਈ ਪਾਰਟੀ ਤੋਂ ਵੀ ਆਊਗਾ ਜੀ ਆਇਆਂ ਨੂੰ, ਮੈਂ ਤਾਂ ਜੁਆਇਨ ਕਰਾਏ ਨੇ। ਹੁਣ ਵੀ ਅਕਾਲੀ ਦਲ ਦੇ ਜਿਹੜੇ ਲੋਕ ਜੁਆਇਨ ਕਰਨਾ ਚਾਹੁੰਦੇ ਕਰਾਊਂਗਾ, ਉਹਦੇ ਚ ਮੈਂ ਕਦੋਂ ਮਨਾ ਕੀਤਾ। ਪਰ ਮੈਂ ਕਿਸੇ ਨੂੰ ਲੈਣ ਗਿਆ, ਉਸ ਬੰਦੇ ਦਾ ਨਾਮ ਦੱਸ ਦੇਣ, ਮੈਂ ਜਿਹਦੇ ਘਰ ਰੋਟੀ ਖਾਣ ਗਿਆ ਵਾਂ ਦੱਸ ਦੇਣ ਨਾਮ ਉਹਦਾ। ਸ਼ੁਕਰੀਆ ਜੀ, ਧੰਨਵਾਦ। ਤਾਂ ਮਨਜਿੰਦਰ ਸਿੰਘ ਸਿਰਸਾ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਸੀ। ਮਨਜਿੰਦਰ ਸਿੰਘ ਸਿਰਸਾ ਆਖ ਰਹੇ ਨੇ ਕਿ ਨਾ ਹੀ ਮੇਰੇ ਕੋਲੇ ਕੋਈ ਰੋਟੀ ਖਾਣ ਆਇਆ, ਨਾ ਹੀ ਮੈਂ ਕਿਸੇ ਕੋਲੇ ਰੋਟੀ ਖਾਣ ਗਿਆ, ਜੇ ਕੋਈ ਮੇਰੇ ਕੋਲੇ ਆਊਗਾ ਕਿ ਬੀਜੇਪੀ ਜੁਆਇਨ ਕਰਾ ਦਿਓ ਤਾਂ ਮੈਂ ਜ਼ਰੂਰ ਬੀਜੇਪੀ ਜੁਆਇਨ ਕਰਾਊਂਗਾ, ਪਰ ਮੈਂ ਕਿਸੇ ਨੂੰ ਲੈਣ ਨਹੀਂ ਗਿਆ ਗਾ ਕਿਸੇ ਦੇ ਘਰ। ਅਤੇ ਜਿਹੜੇ ਇਲਜ਼ਾਮ ਲਾਏ ਜਾ ਰਹੇ ਨੇ ਕਿ ਫੋਨ ਕਾਲਸ ਕੀਤੀਆਂ ਜਾ ਰਹੀਆਂ ਸਿਰਸਾ ਦੇ ਵੱਲੋਂ ਅਕਾਲੀ ਆਗੂਆਂ ਨੂੰ, ਉਹ ਬਿਲਕੁਲ ਬੇਬੁਨਿਆਦ ਜਿਹੜੇ ਇਲਜ਼ਾਮ ਲਾਏ ਜਾ ਰਹੇ ਨੇ, ਅਜਿਹਾ ਕਹਿਣਾ ਮਨਜਿੰਦਰ ਸਿੰਘ ਸਿਰਸਾ ਹੋਰਾਂ ਦਾ। ਅਤੇ ਮਨਪ੍ਰੀਤ ਸਿੰਘ ਆਲੀ ਕਹਿ ਰਿਹਾ ਕਿ ਅਸੀਂ ਕਦੇ ਮੁਲਾਕਾਤ ਹੀ ਨਹੀਂ ਕੀਤੀ ਜਿਹੜੇ ਇਲਜ਼ਾਮ ਲਾਏ ਗਏ ਨੇ ਪਾਰਟੀ ਦੇ ਵੱਲੋਂ, ਜਿਹੜੇ ਇਲਜ਼ਾਮ ਵਿਰਸਾ ਸਿੰਘ ਬਲਟੋਆ ਨੇ ਲਾਏ ਆ, ਅਨੁਸ਼ਾਸਨੀ ਕਮੇਟੀ ਦੇ ਮੈਂਬਰ ਨੇ ਵਿਰਸਾ ਸਿੰਘ ਬਲਟੋਆ, ਅਤੇ ਉਹ ਇਲਜ਼ਾਮ ਜੇ ਸਿੱਧ ਹੁੰਦੇ ਆ ਤਾਂ ਮੈਂ ਸਿਆਸਤ ਛੱਡ ਦੇਵਾਂਗਾ, ਮਨਪ੍ਰੀਤ ਸਿੰਘ ਆਲੀ ਅਜਿਹਾ ਕਹਿ ਰਿਹਾ। ਪਰ ਦੂਜੇ ਪਾਸੇ ਕਹਿ ਰਹੇ ਨੇ ਵਿਰਸਾ ਸਿੰਘ ਬਲਟੋਆ ਕਿ ਮੈਂ ਤਾਂ ਕਿਸੇ ਦਾ ਨਾਂ ਹੀ ਨਹੀਂ ਲਿਆ, ਮੈਂ ਆਲੀ ਦਾ ਨਾਂ ਹੀ ਨਹੀਂ ਲਿਆ ਕਿ ਉਹ ਸਿਰਸਾ ਦੇ ਨਾਲ ਮੁਲਾਕਾਤ ਕਰਕੇ ਆਏ ਨੇ। ਮੈਂ ਤਾਂ ਇਹ ਕਿਹਾ ਸੀ ਕਿ ਇੱਕ ਲੀਡਰ ਦਿੱਲੀ ਬੈਠੇ ਆ, ਉਹਨਾਂ ਦੀ ਮੁਲਾਕਾਤ ਹੋਈ ਹੈ ਬੀਜੇਪੀ ਆਗੂਆਂ ਦੇ ਨਾਲ, ਹੁਣ ਕਿਸ ਆਗੂ ਦੀ ਬੀਜੇਪੀ ਆਗੂਆਂ ਦੇ ਨਾਲ ਮੁਲਾਕਾਤ ਹੋਈ ਹੈ ਇਹ ਵੀ ਦੇਖਣ ਵਾਲਾ ਹੋਊਗਾ, ਅਨੁਸ਼ਾਸਨੀ ਕਮੇਟੀ ਕੀ ਕਹਿੰਦੀ ਹੈ। ਤਾਂ ਮਨਜਿੰਦਰ ਸਿੰਘ ਸਿਰਸਾ ਸਾਡੇ ਨਾਲ ਜੁੜੇ ਸੀ, ਮਨਪ੍ਰੀਤ ਸਿੰਘ ਇਆਲੀ ਕੀ ਕਹਿ ਰਿਹਾ, ਮਨਪ੍ਰੀਤ ਸਿੰਘ ਇਆਲੀ ਕੀ ਆਖ ਰਹੇ ਆ ਪੂਰੇ ਮਾਮਲੇ ਨੂੰ ਲੈ ਕੇ। ਮਨਪ੍ਰੀਤ ਸਿੰਘ ਇਆਲੀ ਕਹਿ ਰਿਹਾ ਕਿ ਮੈਂ ਪਾਰਟੀ ਨੂੰ ਸਟਰੋਂਗ ਕਰਨਾ ਚਾਹੁੰਦਾ, ਅਤੇ ਮੈਂ ਪਾਰਟੀ ਨੂੰ ਸਟਰੋਂਗ ਕਰਨ ਦੇ ਲਈ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਬੈਠਣ ਨੂੰ ਤਿਆਰ ਹਾਂ, ਇੰਟਰਨਲ ਮੁੱਦਿਆਂ ਦੇ ਉੱਤੇ ਬੈਠ ਕੇ ਗੱਲਬਾਤ ਕਰਨ ਦੇ ਲਈ ਤਿਆਰ ਹਾਂ, ਅਤੇ ਪਰ ਦੂਜੇ ਪਾਸੇ ਮਨਜਿੰਦਰ ਸਿੰਘ ਸਿਰਸਾ ਦੇ ਨਾਲ ਮੈਂ ਕੋਈ ਵੀ ਮੁਲਾਕਾਤ ਜਿਹੜੀ ਆ ਉਹ ਨਹੀਂ ਕੀਤੀ ਗਈ।